इस छोटे जे पंजाब अंदर हर बंदा खास कहाउंदा है। इस छोटे जे पंजाब अंदर हर बंदा खास कहाउंदा है। जिहदी मुछ भी हाले नहीं फुटी वह भी बदमाश कहाउंदा है। इत्थे माड़े काम करने वालियां दी पुलिस इत्थे माड़े काम करने वालियां नूं लीडरां दी हल्लाशेरी है। तो धर्मां दे प्रचारक भी इत्थे करदे मेरी मेरी आ, धर्मां दे प्रचारक भी इत्थे करदे मेरी मेरी आ। पंजाब बारे बयान कर दियां हालात जिहड़ियां ये गल्लां हैगियां ने ये लैके मैं हाजिर हाँ जी जगतार सिंह जग्गी। सब तो पहला जस पंजाबी देखने वाले ते पंजाबी माँ बोली नूं प्यार करने वाले प्यारे प्यारे पंजाबियों नूं मेरे वालों हमेशा ही तरह प्यार भरी सत श्री अकाल नमस्कार अदाब सलाम हैलो हाय ते नाल दी नाल बहुत बहुत निघा स्वागत अज दे इस लाइव शो दे विच। असीं कल एक प्रोग्राम कीता सी वैसे ही गलबात कीती सी उहदे ते सानूं प्रतिक्रम बहुत वड्डे वड्डे आए ने। फोन अज तकरीबन मेरा काफ़ी सवेर का मोबाइल जिहड़ा वह बिजी रहा इस काम के वास्ते कि फोन जिहड़े आए सानू बहुत सारे लोगों के आपो अपने प्रतिक्रम उन्होंने फोन पर दिते। कई कॉलां नहीं लगियां हो सकदियां जां कई वैसे ही ज़्यादातर जिहड़े फोन आए ने वो अज मेरे ख्याल जिहड़ा प्रोग्राम अगले दिन रिपीट आउंदा है पैसिफिक टाइम मेरे ख्याल 10 to 11 शायद रिपीट आउंदा जां 11 to 12 आउंदा है। वो प्रोग्राम जो देखा जिन्होंने तो उदों फोन ज़्यादा आए रिपीट जिन्होंने देखा। कमेटियां दी असी गल कीती सी पिंड लैवल ते कमेटियां बना के वधिया सरकार चुण होवे पंजाब दा जिहड़ी भला कर सके क्योंकि कुछ एक वधिया बंदे आ रहे ने अगे तो सानू उन्हां दा साथ देना चाहिए। बहुत सारे लोगों का प्रतिक्रम यही सीगा जी असी इधरों NRI जिन्ने मर्जी कर लीए जिन्ने मर्जी रौले पा लीए तो अखीर लोगों ने पिंड वाले ने अखीर साढ़े पिंड दी कहिंदे किसी बंदे ने कहा भी साढ़े पिंड दी गल कर लवां मैं तो साढ़े पिंड ही मैं जो कहूँगा जाके भी तुम पैसे पूसे कितों को नहीं लेने तो वोट पानी तो क्या मैनू कहे हाँ ठीक है जी इदा ही हाँ पर जो वोटा पाने की वारी आई तो गल उ आ जानी है तो भी पैसे लैके उन्होंने वोट फे किसी न किसी पार्टी जे पार्टी पैसे देगी वो उन्होंने पा देनी है। तो कई लोग तेज जड़े है वो दोहों को भी पैसे ले लेंगे पार्टियों को जो तीजी को दी है तीजी को भी लै लें पर ज़्यादातर लोगों ने यही किया कि पंजाब का सिस्टम जोड़ा है जिहड़ी गल असी कल करदे सी जिहदा खालसा भी याद कीता सीगा कि पंजाब दा भला किवें हो सकदा है। सो असी घट्टो घट पिंडां दे विच इह कोशिश तां जरूर कर सकदे हां सारे कि भाई आपां इस बार थोड़ा जिहा ध्यान देईए थोड़ा जिहा अपना सोचना छड्ड के अपने बच्चों का सोचिए। बच्चों का मतलब कहने का भाव भी कोई चंगी सरकार जे आऊगी तो वह घट्टो घट एजुकेशन सिस्टम वधिया करेगी हैल्थ सिस्टम कोई चंगा करनगे जे बंदे चंगे अगे आउणगे तो फिर वो साढ़े बच्चों का भविख जरूर बन जूगा। असं तो हुण जो करना सी करता कराता। बहुत सारे लोगों ने यह भी कहा भी भाई शराब जिहड़ी हैगी आ उहने वोटां पाउणियां किहड़ी पार्टी किहड़ी पिआउंदी आ उस हिसाब ते डिपेंड करता। बाले लोगों ने यह कहा पर मैनू यह लगता मन ये कहिंदा कि ना कि जरूरी नहीं कि सारा कुछ यही है। चंगे बंदे खास तौर पर असी जे गल करिए नौजवान पीढ़ी दे विच काफ़ी रुचि होई है इलैक्शन प्रति पंजाब प्रति तो नौजवान पीढ़ी की जे वोट भुगत गई अपने एक तो भी पंगा ना जी जो पढ़िया लिखिया बंदा तो वो तो वोट पाउण लगा उ संगता भी लैन लैन मैं हूँ लाइन च खड़ के उत्थे वोट पाऊँगा छड्डो परे आप चलते घूमन। तो जे नौजवान पीढ़ी की वोट भुगत गई चंकी तो फिर चंगे बंदे अगे आने की संभावना हैगी है बहुत। तो चलो यही असी फिर बार बार बेनती करते हैं भाई कोई हीला करिए रल मिल के पंजाब का तो पंजाब में कोई चंगा रस्ता जरा वो दिसे यही साड़ी कोशिश है। जसपाल सिंह सैनी उन्होंने ये आइडिया दिता सीगा इस आइडिया असी होका जरूर देवांगे कोशिश जरूर करांगे बाकी तुहाडी मर्जी है पंजाबियों की मर्जी है किवें हैगा किवें नहीं। तो अगली जो गल करिए पंजाब दे विच एक हलचल जी हुई अज फेर हुई है पर पंजाब दे विच कोई भी हलचल हुंदी है चाहे कोई गैंगस्टर का मुकाबला हुंदा ते चाहे कोई गिरफ्तारी हुंदी है ते चाहे कोई जेल दे विचों बाहर आउंदा है इदां करदा उंगला विक्टरी बना के भी जिवें जंग जित के आया हुंदा ते हुंदा बलात्कार दे केस दे विच ही अंदर गया होया लीडर ते वो हलचल जदों हुंदी है ते इउं लगदा वी लै वी कुछ ना कुछ होया पर इस गल दा विश्वास रत्ती भर नहीं असी कर सकदे वी उस हलचल पिछे कोई पोलीटिकल कारण नहीं होगा। मैं गल कर रहा जी अज सुमेध सैनी की गिरफ्तारी हो गई इत्थे मोहाली बुलाया सी उन्होंने उहदे वास्ते पेश होण लई ते उत्थे उन्होंने कहिंदे गिरफ़्तार कर लिया तो चंगी गल है पर गिरफ़्तार किया कादे मामले दे विच वह भी जरा ध्यान ना सुनीए तो फिर भी हैरानी हुंदी है। तो जिहड़ी खबरां सुनने दे विच आउंदियां देखण दे विच आउंदियां तो यही आउंदियां भी भाई सुमेध सैनी नूं
ਆਮਦਨ ਦੇ ਨਾਲੋਂ ਜ਼ਿਆਦਾ ਜਾਇਦਾਦ ਰੱਖਣ ਦੇ ਜੁਰਮ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਇਹਦੀ ਕੀ ਸਜ਼ਾ ਕੀ ਨਹੀਂ ਆਪਾਂ ਨੂੰ ਪਤਾ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਸੀਗਾ ਕਿ ਸ਼ਾਇਦ ਬੇਅਦਬੀ ਦੇ ਮਾਮਲੇ ਦੇ ਵਿੱਚ ਉਹਦੀ ਗ੍ਰਿਫਤਾਰੀ ਹੋਈ ਹੈ, ਪਰ ਐਸਾ ਕੁਛ ਨਹੀਂ ਹੈ। ਪਰ ਫਿਰ ਵੀ ਗ੍ਰਿਫਤਾਰੀ ਹੋਈ ਆ। ਆਉਣ ਵਾਲਾ ਸਮਾਂ ਅੱਗੇ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹ ਹੁਣ ਸਮਾਂ ਹੀ ਦੱਸੂਗਾ ਜੀ। ਤਾਲਿਬਾਨ ਨੇ ਅਫਗਾਨ ਦੇ ਉੱਪਰ ਕਬਜ਼ਾ ਕਰ ਲਿਆ, ਪਰ ਬਹੁਤ ਮਾੜੇ ਹਾਲਾਤ ਨੇ ਉੱਥੇ, ਕਾਫੀ ਦੇਖਣ ਨੂੰ ਜਿਹੜੇ ਸੁਣਨ ਨੂੰ ਆ ਰਹੇ ਨੇ, ਦੇਖਣ ਨੂੰ ਮਾੜੇ ਹਾਲਾਤ ਆ ਰਹੇ ਨੇ। ਬਹੁਤ ਸਾਰੇ ਪੱਤਰਕਾਰਾਂ ਨੂੰ ਕੁਟਾਪਾ ਵਗੈਰਾ ਚਾੜਿਆ, ਅਤੇ ਬਹੁਤ ਸਾਰੇ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਉਹਨਾਂ ਦੇ ਆਪਾਂ ਨੂੰ ਲੱਗਦਾ ਹੀ ਆ, ਪਤਾ ਹੀ ਆ ਕਿ ਉਹਨਾਂ ਦੇ ਸੁਭਾਅ ਕਿਹੋ ਜਿਹੇ ਨੇ। ਅਤੇ ਸੋ ਭਲਾ ਕਰੇ ਅਫਗਾਨ ਦਾ ਰੱਬ, ਅਫਗਾਨਿਸਤਾਨ ਦਾ। ਪਰ ਜੋ ਬਾਈਡਨ ਜਿਹੜੇ ਹੈਗੇ ਨੇ ਸਾਡੇ ਰਾਸ਼ਟਰਪਤੀ ਅਮਰੀਕਾ ਦੇ, ਉਹਨਾਂ ਦੀ ਕਹਿੰਦੇ ਪਾਪੂਲਰਿਟੀ ਇਸ ਡਿਸੀਜਨ ਤੋਂ ਬਾਅਦ ਘੱਟ ਗਈ ਹੈ। ਇੱਕ ਤਾਂ ਪਾਪੂਲਰਿਟੀ ਚੈੱਕ ਕਰਨ ਵਾਲੇ ਮੀਟਰ ਜਿਹੜੇ ਉਹ ਨਾਲ ਨਾਲ ਲਈ ਫਿਰਦੇ ਲੋਕ, ਮੀਡੀਆ ਵਾਲੇ ਖਾਸ ਤੌਰ 'ਤੇ। ਸੋ ਉਹਨਾਂ ਦਾ ਮੀਟਰ ਇਹ ਕਹਿੰਦਾ ਜੀ ਪਾਪੂਲਰਿਟੀ ਘੱਟ ਕੇ ਉਹਨਾਂ ਦੀ 43% ਰਹਿ ਗਈ ਹੈ, 56% ਤੋਂ ਲਗਭਗ 13% ਪਾਪੂਲਰਿਟੀ ਘੱਟ ਗਈ ਆ ਇਸ ਡਿਸੀਜਨ ਤੋਂ ਕਿ ਉਹਨਾਂ ਨੇ ਅਫਗਾਨ ਦੇ ਵਿੱਚੋਂ ਆਪਣੀਆਂ ਫੌਜਾਂ ਵਾਪਸ ਕਿਉਂ ਬਣਾਈਆਂ। ਪੂਰੀ ਦੁਨੀਆ ਦਾ ਇਹ ਮੰਨਣਾ ਹੈ ਵੀ ਜੇ ਅਮਰੀਕਾ ਚਾਹੁੰਦਾ ਤਾਂ ਉੱਥੇ ਤਾਲਿਬਾਨਾਂ ਦਾ ਹਮਲਾ ਕਬਜ਼ਾ ਨਹੀਂ ਹੋ ਸਕਦਾ ਸੀ ਜੇ ਅਮਰੀਕਾ ਚਾਹੁੰਦਾ। ਅਮਰੀਕਾ ਨੇ ਨਹੀਂ ਚਾਹਿਆ, ਉਹਦੇ ਪਿੱਛੇ ਕਾਰਨ ਕੀ ਹੈ ਕੀ ਨਹੀਂ ਹੈ ਇਸ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਇਸ ਬਾਰੇ ਕੋਈ ਸਿਆਣਾ ਬੰਦਾ ਤੁਹਾਡੇ ਵਰਗਾ ਹੀ ਸਲਾਹ ਦੇ ਸਕਦਾ। ਮੈਂ ਵੈਸੇ ਵਿਸ਼ਾ ਵੀ ਅੱਜ ਇੱਦਾਂ ਦਾ ਹੀ ਰੱਖਣ ਵਾਲਾ ਸੀਗਾ, ਫਿਰ ਮੈਂ ਕਿਹਾ ਵੀ ਆਪਾਂ ਥੋੜ੍ਹੀ ਜਿਹੀ ਸੋਸ਼ਲ ਜਿਹੀ ਰਹੀਏ, ਅੱਜ ਦਿਨ ਸੋਸ਼ਲ ਹੁੰਦੇ ਹਾਂ, ਸੋਸ਼ਲ ਗੱਲਾਂ ਬਾਤਾਂ ਵੀ ਕਰਨੀਆਂ ਚਾਹੀਦੀਆਂ, ਰਾਜਨੀਤੀ ਦੀਆਂ ਗੱਲਾਂ ਅਤੇ ਹੋਰ ਉੱਡੀਆਂ ਭਰੀਆਂ ਗੱਲਾਂ ਦੇ ਆਪਾਂ ਕਰਦੇ ਰਹੀਦਾ। ਅਤੇ ਖਾਸ ਤੌਰ 'ਤੇ ਇਸ ਦਿਨ ਦਾ ਥੋੜ੍ਹਾ ਸੋਸ਼ਲ ਵੀ ਜਿਹੜਾ ਇਹ ਨਾ ਭੁੱਲ ਜਾਈਏ, ਸੋਸ਼ਲ ਗੱਲਾਂ ਬਾਤਾਂ ਅਤੇ ਸੋਸ਼ਲ ਗੱਲਾਂ ਬਾਤਾਂ ਦਾ ਵੀ ਅੱਜ ਸਿਲਸਿਲਾ ਕਰਨਾ। ਪਰ ਉਦੋਂ ਪਹਿਲਾਂ ਇੱਕ ਦੋ ਸਵਾਲ ਹੁੰਦੇ ਆ ਜੀ ਸਾਡੇ ਦਰਸ਼ਕਾਂ ਦੇ, ਤਾਂ ਉਹ ਤੁਹਾਡੇ ਨਾਲ ਸਾਂਝੇ ਕਰੀਦੇ ਆ, ਅੱਜ ਵੀ ਕਰਦੇ ਹਾਂ, ਅਤੇ ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਸਿਲਸਿਲਾ ਸ਼ੁਰੂ ਕਰ ਦੇਵਾਂਗੇ, ਕਿਉਂਕਿ ਅੱਜ ਅਰਜਨ ਸਿੰਘ ਅੰਜਾਨ ਸਾਹਿਬ ਨਹੀਂ ਆ ਰਹੇ ਫੋਨ ਦੇ ਉੱਪਰ, ਉਹ ਅੱਜ ਛੁੱਟੀ 'ਤੇ ਨੇ। ਅਤੇ ਉਹ ਕਹਿੰਦੇ ਜੀ ਮੈਂ ਬੈਠ ਕੇ ਹੀ ਅੱਜ ਸਾਰੀਆਂ ਸੰਗਤਾਂ ਦੀ ਗੱਲਬਾਤ ਸੁਣਨੀ ਚਾਹੁੰਦਾ। ਅਤੇ ਚਲੋ ਚੰਗੀ ਗੱਲ ਹੈ ਜੀ, ਜਿਵੇਂ ਉਹਨਾਂ ਦਾ ਮਨ ਹੈਗਾ, ਅਤੇ ਆਪਾਂ ਬ੍ਰੇਕ ਤੋਂ ਬਾਅਦ ਸਿੱਧੀਆਂ ਕਾਲਾਂ ਲੈਣੀਆਂ ਸ਼ੁਰੂ ਕਰ ਦਾਂਗੇ, ਅਤੇ ਵਿਸ਼ਾ ਸੋਸ਼ਲ ਰੱਖਾਂਗੇ। ਪਰ ਫਿਰ ਵੀ ਇੱਕ ਵਿਸ਼ਾ ਇਹ ਬਣਦਾ ਬਹੁਤ ਵੱਡਾ ਜਿਹੜਾ ਕਿ ਕਿਸੇ ਨੇ ਤੁਹਾਡੇ ਕੋਲੋਂ ਨਹੀਂ ਪੁੱਛਿਆ, ਆਪਸ ਦੇ ਵਿੱਚ ਚਾਰ ਬੰਦੇ ਬਿਠਾ ਕੇ ਸਾਰੇ ਚੈਨਲਾਂ ਨੇ ਪੁੱਛ ਲਏ, ਅਤੇ ਲੇਕਿਨ ਆਮ ਜਿਹੜੇ ਘਰਾਂ ਵਿੱਚ ਬੈਠੇ ਦਰਸ਼ਕ ਆ ਉਹਨਾਂ ਕੋਲੋਂ ਇਹ ਨਹੀਂ ਪੁੱਛਿਆ। ਉਹ ਵਿਸ਼ਾ ਸੀਗਾ ਕਿ ਤਾਲਿਬਾਨ ਦਾ ਅਫਗਾਨਿਸਤਾਨ 'ਤੇ ਹਮਲੇ ਦਾ ਭਾਰਤ ਉੱਪਰ ਕੀ ਅਸਰ ਪੈ ਸਕਦਾ, ਇਹ ਦੇਖਦੇ ਹਾਂ। ਨਾ ਹੋ ਫਿਰ ਕੱਲ੍ਹ ਨੂੰ ਇਹ ਰੱਖ ਲਾਂਗੇ, ਅੱਜ ਸੋਸ਼ਲ ਵਿਸ਼ਾ ਹੀ ਰੱਖਾਂਗੇ। ਉਦੋਂ ਪਹਿਲਾਂ ਸਿਮਰਨ ਸ਼ਰਮਾ ਇਹ ਹੈਗੇ ਨੇ ਜੀ ਅਰਟੀਸੀਆ, ਅਰਟੀਸੀਆ ਮਿਲੇ ਵੀ ਸੀ ਅਸੀਂ ਜਿਹੜਾ ਕਰਕੇ ਆਏ ਹਾਂ ਮਿਸ ਐਂਡ ਮਿਸ ਪੰਜਾਬਣ ਦੇ ਆਡੀਸ਼ਨ ਕਰਕੇ ਆਏ ਹਾਂ, ਤਾਂ ਅਰਟੀਸੀਆ ਇਹ ਮਿਲੇ ਸੀ। ਸਿਮਰਨ ਆਈ ਸੀ ਪਾਰਟੀਸਪੇਟ ਕਰਨ ਆਏ ਸੀ ਕੁੜੀ, ਔਰ ਉਹ ਤੋਂ ਯਾਦ ਆ ਗਿਆ ਮੈਨੂੰ, ਮੈਂ ਕੱਲ੍ਹ ਗੱਲ ਕਰਨੀ ਭੁੱਲ ਗਿਆ ਵੀ ਜਿਹੜੇ ਅਸੀਂ ਆਡੀਸ਼ਨ ਕਹਿ ਲਓ ਚਾਹੇ ਮੀਟ ਐਂਡ ਗ੍ਰੀਟ ਕੈਂਟ ਕੀਤੇ ਨੇ ਕਿੰਮੀ ਵਰਮਾ ਦੇ ਨਾਲ, ਮਿਸ ਐਂਡ ਮਿਸਿਸ ਪੰਜਾਬਣ ਯੂ ਐੱਸ ਏ ਜਿਹੜਾ 16 ਅਕਤੂਬਰ ਨੂੰ ਪ੍ਰੋਗਰਾਮ ਹੋਣਾ, ਔਰ ਹੈਰਾਨੀ ਦੀ ਅਤੇ ਖੁਸ਼ੀ ਦੀ ਗੱਲ ਇਹ ਰਹੀ ਇਸ ਸਾਰੇ ਤਜ਼ਰਬੇ ਦੇ ਵਿੱਚ, ਆ ਦੋ ਦਿਨ ਦੇ ਖਾਸ ਤੌਰ 'ਤੇ ਤਜ਼ਰਬੇ ਐੱਲ ਏ ਵਾਲੇ ਵਿੱਚ, ਕਿ ਇਹ ਦੇਖ ਕੇ ਬੜੀ ਖੁਸ਼ੀ ਹੋਈ ਕਿ ਇਸ ਵਿੱਚ ਭਾਗ ਲੈਣ ਵਾਸਤੇ ਆਮ ਤੌਰ 'ਤੇ ਅਸੀਂ ਸੋਚਦੇ ਵੀ ਯਾਰ ਜਿਹੜੇ ਕਈ ਲੇਡੀਜ਼ ਵਿਹਲੀਆਂ ਨੇ ਜਾਂ ਕੁੜੀਆਂ ਟਾਈਮ ਹੈਗਾ ਤਾਂ ਉਹੀ ਭਾਗ ਲੈ ਸਕਦੀਆਂ। ਪਰ ਮੈਂ ਹੈਰਾਨ ਵੀ ਹੋਇਆ ਅਤੇ ਬੜੀ ਖੁਸ਼ੀ ਹੋਈ ਵੀ ਇਹਦੇ ਵਿੱਚ ਡਾਕਟਰ, ਇੰਜੀਨੀਅਰ ਕੁੜੀਆਂ, ਲੇਡੀਜ਼, ਟੀਚਰ, ਅਤੇ ਨਾਲ ਦੀ ਨਾਲ ਹੋਰ ਵੀ ਜ਼ਿਆਦਾ ਖੁਸ਼ੀ ਹੋਈ ਸਾਇੰਟਿਸਟ ਲੇਡੀ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਕਿ ਸਾਇੰਟਿਸਟ ਨੇ, ਉਹ ਵੀ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈ ਰਹੀਆਂ ਨੇ, ਬੜਾ ਚੰਗਾ ਲੱਗਿਆ। ਸੋ ਉੱਥੇ ਇਹ ਮਿਲੇ ਸੀਗੇ, ਅਤੇ ਸਵਾਲ ਤਾਂ ਉੱਥੇ ਚਲੋ ਜਿਵੇਂ ਸ਼ੁਗਲ ਮੇਲੇ 'ਚ ਗੱਲ ਚੱਲਦੀ ਸੀ, ਪੁੱਛਿਆ ਤਾਂ ਨਾ ਸ਼ੁਗਲ ਮੇਲੇ 'ਚ ਸੀਗਾ, ਅਤੇ ਆਪਾਂ ਚਲੋ ਉਹਨੂੰ ਅੱਗੇ ਤੋਰ ਲੈਂਦੇ ਹਾਂ। ਇਹ ਕਹਿੰਦੇ ਸੀ ਵੀ ਜੱਗੀ ਜੀ ਅਕਸਰ ਅਸੀਂ ਦੇਖਦੇ ਹਾਂ ਤੁਹਾਡਾ ਪ੍ਰੋਗਰਾਮ ਵੀ ਦੇਖਦੇ ਹਾਂ, ਅਤੇ ਵਿੱਚ ਬੜਾ ਕੁਛ ਦੇਖਣ ਸੁਣਨ ਨੂੰ ਮਿਲਦਾ, ਅਤੇ ਅਕਸਰ ਫੋਨ ਦੀ ਗੱਲ ਜੇ ਕਰੀਏ, ਫੋਨ ਦੇ ਵਿੱਚ ਆਪਾਂ ਨਾਮ ਕਿਸੇ ਨਾ ਕਿਸੇ ਦਾ ਫੀਡ ਕਰਨਾ ਹੋਵੇ ਤਾਂ ਫੀਡ ਕਰਦੇ ਹਾਂ, ਅਤੇ ਇਹ ਕਰਦੇ ਵੀ ਸੌਖਾ ਸਾਨੂੰ ਯਾਦ ਰਹਿ ਜੇ ਵੀ ਜਿਵੇਂ ਮੈਂ ਐੱਲ ਏ ਗਿਆ ਅਤੇ ਐੱਲ ਏ ਮੈਂ ਸਿਮਰਨ ਤੋਂ ਨੰਬਰ ਲਿਆ, ਤਾਂ ਮੈਂ ਕਿਹਾ ਵੀ ਸਿਮਰਨ ਨੰਬਰ ਸਿਮਰਨ ਪਾ ਕੇ ਨਾਲ ਐੱਲ ਏ ਪਾ ਦੇਣਾ ਵੀ ਤਾਂ ਕਿ ਪਤਾ ਰਹੇ ਵੀ ਐੱਲ ਏ ਮਿਲੇ ਸੀ, ਬਾਅਦ 'ਚ ਫੋਨ ਕਰੋ ਅਤੇ ਇਹ ਚੇਤਾ ਰਹਿ ਜਾਂਦਾ। ਇਹ ਕਹਿੰਦੇ ਵੀ ਅਲੱਗ ਅਲੱਗ ਨਾਮ ਭਰਦੇ ਨੇ ਲੋਕ, ਖਾਸ ਤੌਰ 'ਤੇ ਪਤਨੀਆਂ ਦੇ ਨਾਮ ਅਲੱਗ ਅਲੱਗ ਭਰਦੇ ਨੇ, ਇਹਦੇ ਬਾਰੇ ਤੁਹਾਡਾ ਕੀ ਤਜ਼ਰਬਾ, ਤੁਸੀਂ ਆਪਣੀ ਪਤਨੀ ਦਾ ਨਾਮ ਕੀ ਫੀਡ ਕੀਤਾ ਹੋਇਆ ਮੋਬਾਈਲ ਦੇ ਵਿੱਚ। ਇਹ ਵਾਕਈ ਖਤਰਨਾਕ ਜਿਹਾ ਸਵਾਲ ਹੈਗਾ, ਔਰ ਬਾਹਲੇ ਸੱਚੀ ਹੈਗੇ ਇੱਦਾਂ ਦੇ ਲੋਕ ਵੀ, ਮੈਂ ਤਾਂ ਨਹੀਂ, ਖੈਰ ਮੈਨੂੰ ਤਾਂ ਕੋਈ ਇੱਦਾਂ ਦਾ ਨਹੀਂ ਗੱਲ ਹੈਗੀ, ਬਾਹਲੇ ਲੋਕਾਂ ਨੇ ਬੜੇ ਖਤਰਨਾਕ ਨਾਮ ਭਰੇ ਹੁੰਦੇ ਸੀਗੇ, 420 ਗੱਬਰ
ਲਾਦੇਨ ਘਰ ਵਾਲੀਆਂ ਦੇ ਨੰਬਰ ਜਦੋਂ ਹੂਟਰ ਵੀ ਲਾ ਰੱਖੇ ਨੇ ਸਾਡੇ ਇੱਕ ਦੋਸਤ ਸੈਕਰਾਮੈਂਟੋ ਹੈਗੇ ਨੇ ਉਹ ਜਦੋਂ ਵਾਈਫ ਦਾ ਫੋਨ ਆਉਂਦਾ ਨਾਲ ਉੱਥੇ ਤੋਂ ਖਤਰਨਾਕ ਜਿਹਾ ਤਾਂ ਆਉਂਦਾ ਹੀ ਆਉਂਦਾ ਨਾਮ ਵੀ ਜਿਹੜਾ ਭਰਿਆ ਹੋਇਆ ਅਤੇ ਨਾਲ ਉਹਦੇ ਹੂਟਰ ਵੀ ਵੱਜਦਾ ਸੋ ਮੈਂ ਤਾਂ ਉਹ ਸਿਰਫ ਵਾਈਫ ਦੇ ਨਾਂ ਨਾਲ ਸਾਹਿਬ ਲਾਇਆ ਹੋਇਆ ਜੀ ਇਕੱਲਾ ਹੋਰ ਕੁਛ ਨਹੀਂ ਵੀ ਸਾਹਿਬ ਜਹਿਨ ਸਾਹਿਬ ਅਤੇ ਚੰਗਾ ਰਹਿੰਦਾ ਪਰ ਇਹ ਵਾਕਈ ਤੁਹਾਡੀ ਗੱਲ ਬਹੁਤ ਸਹੀ ਆ ਕਿ ਬਹੁਤ ਵੱਖਰੇ ਵੱਖਰੇ ਨਾਮ ਭਰ ਰੱਖਦੇ ਨੇ ਅੱਜ ਕੱਲ੍ਹ ਤਾਂ ਹੁਣ ਮੋਬਾਈਲਾਂ ਦੇ ਕਈ ਕਈ ਮੋਬਾਈਲ ਹੋ ਗਏ ਬੰਦਾ ਮੋਬਾਈਲ ਚੇਂਜ ਕਰ ਲੈਂਦਾ ਹੈ ਜਾਂ ਕਾਰਡ ਦੋ ਤਿੰਨ ਲੈ ਲੈਂਦੇ ਮੈਂ ਪਹਿਲਾਂ ਵੀ ਇੱਕ ਵਾਰੀ ਸਾਂਝੇ ਕੀਤਾ ਸੀ ਤੁਹਾਡੇ ਨਾਲ ਵੀ ਕੋਈ ਬੱਚੇ ਦਾ ਮੋਬਾਈਲ ਕਲਾਸ ਦੇ ਵਿੱਚ ਲੈ ਕੇ ਆ ਗਿਆ ਤਾਂ ਮੈਡਮ ਨੇ ਉਹਦਾ ਮੋਬਾਈਲ ਖੋਲਿਆ ਸਕੂਲ ਦੇ ਵਿੱਚ ਅਤੇ ਉਹਨੇ ਕਿਹਾ ਵੀ ਖੜ ਮੈਂ ਤੇਰੇ ਪਾਪਾ ਨੂੰ ਫੋਨ ਕਰਦੀ ਹਾਂ ਤੂੰ ਮੋਬਾਈਲ ਕਿਉਂ ਇਹਨਾਂ ਨੂੰ ਦੇ ਕੇ ਭੇਜਿਆ ਸਕੂਲ ਦੇ ਵਿੱਚ ਅਤੇ ਉਹਨੇ ਜਦੋਂ ਮੋਬਾਈਲ ਫੜਿਆ ਤਾਂ ਉਹਨੇ ਕਿਹਾ ਵੀ ਪਾਪਾ ਲਿਖਿਆ ਹੋਊ ਜਾਂ ਡੈਡੀ ਲਿਖਿਆ ਹੋਊਗਾ ਉਹਨੇ ਪਾਪਾ ਪਾਇਆ ਤਾਂ ਪਾਪਾ ਆ ਗਿਆ ਅਤੇ ਨਾਲ ਆ ਗਿਆ ਪਾਪਾ ਚਾਰ ਉਹ ਮੈਡਮ ਕਹਿੰਦੀ ਵੀ ਤੇਰੇ ਚਾਰ ਆ ਪਾਪਾ ਤੂੰ ਚਾਰ ਪਾਪਾ ਨੰਬਰ ਫੋਰ ਲਿਖਿਆ ਨਹੀਂ ਨਹੀਂ ਕਹਿੰਦਾ ਜੀ ਪਾਪਾ ਤਾਂ ਇੱਕ ਹੀ ਹੈ ਪਾਪਾ ਕੋਲ ਮੋਬਾਈਲ ਚਾਰ ਨੇ ਅਤੇ ਚੌਥਾ ਨੰਬਰ ਜਿਹੜਾ ਮੋਬਾਈਲ ਦਾ ਇਹ ਹੈਗਾ ਉਹਦਾ ਸੋ ਇੱਦਾਂ ਹੀ ਆ ਮੈਨੂੰ ਸਾਨੂੰ ਕਿਸੇ ਨੇ ਭੇਜਿਆ ਵੀ ਅੱਜ ਕੱਲ੍ਹ ਨਾਮ ਫੀਡ ਕਰਨ ਦਾ ਬੜਾ ਅਜੀਬ ਅਤੇ ਫਨੀ ਜਿਹਾ ਹੀ ਲੱਗਦਾ ਕਈ ਲੋਕਾਂ ਨੇ ਜਿਹੜੇ ਕੀਤੇ ਹੁੰਦੇ ਫੀਡ ਬੱਚਿਆਂ ਨੇ ਖਾਸ ਤੌਰ 'ਤੇ ਉਹ ਲਿਆ ਤਾਂ ਨਵਾਂ ਮੋਬਾਈਲ ਹੁੰਦਾ ਸਿਮ ਨਵਾਂ ਲਿਆ ਹੁੰਦਾ ਨੰਬਰ ਨੰਬਰ ਨਵਾਂ ਲਿਆ ਹੁੰਦਾ ਅਤੇ ਹੁਣ ਭਰਨਾ ਪੈਂਦਾ ਬੱਚੇ ਨੇ ਕਿਸੇ ਨੇ ਭਰਿਆ ਸੀ ਮੰਮੀ ਨਿਊ ਯਾਨੀ ਕਿ ਨਵੀਂ ਮੰਮੀ ਉਹ ਮੰਮੀ ਨਵੀਂ ਨਹੀਂ ਹੈ ਫੋਨ ਨਵਾਂ ਹੈਗਾ ਪਾਪਾ ਟੂ ਵਾਈਫ ਓਲਡ ਯਾਨੀ ਕਿ ਪੁਰਾਣਾ ਨੰਬਰ ਵਾਈਫ ਦਾ ਵਾਈਫ ਟੂ ਵਾਈਫ ਨਿਊ ਵਾਈਫ ਲੇਟੈਸਟ ਵਾਈਫ ਇੰਡੀਆ ਉਹ ਕਈ ਹੁਣ ਲੇਡੀਜ਼ ਜਿਹੜੀਆਂ ਭਰਦੀਆਂ ਨੇ ਉਹ ਭਰ ਦਿੰਦੇ ਜਿਹੜੇ ਹੈਗੇ ਨੇ ਹਸਬੈਂਡ ਇੰਡੀਆ ਹਸਬੈਂਡ ਦੁਬਈ ਹਸਬੈਂਡ ਮਤਲਬ ਇੱਦਾਂ ਭਰ ਕੇ ਅਤੇ ਇੱਕ ਨੇ ਤਾਂ ਹੱਦ ਹੀ ਕਰਤੀ ਨਾਮ ਭਰਿਆ ਸੀ ਹਸਬੈਂਡ ਟੈਂਪਰੇਰੀ ਉਹ ਕੁਛ ਸੈਲ ਨੰਬਰ ਲਿਆ ਹੋਣਾ ਮਹੀਨੇ ਦੋ ਮਹੀਨੇ ਵਾਸਤੇ ਤੋਂ ਫੀਡ ਤਾਂ ਪਿੱਛੇ ਵਧੇ ਰਹਿੰਦਾ ਡਲੀਟ ਡਲੂਟ ਆਪਾਂ ਕਿਹੜਾ ਕਰਦੇ ਨੇ ਲਿਖੇ ਵੀ ਹਸਬੈਂਡ ਟੈਂਪਰੇਰੀ ਇਹੋ ਜਿਹਾ ਨਾਮ ਨੂੰ ਬੜੇ ਕਸੂਤੇ ਕਸੂਤੇ ਭਰਦੇ ਨੇ ਲੋਕ ਔਰ ਇਹਦੇ 'ਚ ਨਾਮ ਕਈ ਜਿਹੜੇ ਹੁਣ ਚਲੋ ਕਰ ਹੀ ਦਿੰਦੇ ਗੱਲ ਕਈ ਬੰਦੇ ਜਿਹੜੇ ਤੇਜ਼ ਹੈਗੇ ਨੇ ਇੱਧਰ ਉੱਧਰ ਘੁੰਮਣ ਘੁੰਮਣ ਦੀ ਆਦਤ ਹੈਗੀ ਬੜੇ ਲੋਕਾਂ ਨੂੰ ਬੜੇ ਬੰਦਿਆਂ ਨੂੰ ਜਿਹੜੇ ਨੂੰ ਅਤੇ ਉਹ ਫਿਰ ਕਿ ਕੋਈ ਇੱਦਾਂ ਗੱਲ ਗੁਲ ਫਰੈਂਡ ਹੋਵੇ ਤਾਂ ਨਾਮ ਉਹਦਾ ਫਿਰ ਭਰ ਦਿੰਦੇ ਹੋਰ ਵੀ ਤਾਂ ਕਿ ਜਦੋਂ ਬਿੱਲ ਵੱਜੇ ਤਾਂ ਘਰਦੇ ਨੂੰ ਲੱਗੇ ਵੀ ਇਹ ਨੰਬਰ ਦੁਆ ਜਾਂ ਤਾਂ ਜਿਹੜੇ ਆਹ ਕਿਹੜੇ ਹੁੰਦੇ ਜਿਹੜੇ ਨੰਬਰ ਨਹੀਂ ਆਉਂਦਾ ਹੁੰਦਾ ਉਹ ਇਕੱਲਾ ਉਹ ਆ ਜਾਂਦਾ ਵਾ ਨੋ ਕਾਲਰ ਆਈ ਡੀ ਕੁਛ ਇਹੋ ਜਿਹਾ ਹੁੰਦਾ ਜਾਂ ਉਹ ਭਰ ਲੈਂਦੇ ਨੇ ਇੱਕ ਬੰਦੇ ਨੇ ਕਿਤੇ ਕਿਸੇ ਆਪਦੀ ਗਰਲਫ੍ਰੈਂਡ ਦਾ ਜਾਂ ਕੋਈ ਫਰੈਂਡ ਫਰੁੰਡ ਹੋਊਗੀ ਉਹਦਾ ਨਾਮ ਭਰ ਰੱਖਿਆ ਸੀ ਵੀ ਮਿਸਤਰੀ ਭਰ ਰੱਖਿਆ ਸੀ ਤਾਂ ਉਹ ਇੱਕ ਦਿਨ ਘਰ ਕੁਛ ਖਰਾਬ ਹੋ ਗਿਆ ਕੋਈ ਚੀਜ਼ ਖਰਾਬ ਖਰੂਬ ਹੋ ਗਈ ਬਿਜਲੀ ਬੁਜਲੀ ਅਤੇ ਘਰ ਵਾਲਾ ਬਾਥਰੂਮ ਸੀਗਾ ਅਤੇ ਫੋਨ ਬਾਹਰ ਪਿਆ ਸੀ ਉਹਨੇ ਆਵਾਜ਼ ਵੀ ਮਾਰੀ ਮਿਸਤਰੀ ਦਾ ਨੰਬਰ ਕੀ ਹੈ ਕਹਿੰਦਾ ਫੋਨ ਦੇ ਵਿੱਚ ਹੋਣਾ ਦੇਖ ਲਿਆ ਇੱਥੇ ਉਹਨੇ ਫੋਨ ਤਾਂ ਖੋਲ੍ਹਿਆ ਅਤੇ ਮਿਸਤਰੀ ਨੂੰ ਡਾਇਲ ਕਰਤਾ ਅੱਗੇ ਮਿਸਤਰੀ ਬੋਲਿਆ ਹੈਲੋ ਜਾਨੂ ਹਾਓ ਆਰ ਯੂ ਕੰਮ ਮਿਲ ਰਹੇ ਹੋ ਤਾਂ ਫਿਰ ਪਤਾ ਹਿਸਾਬ ਲਾ ਲਓ ਵੀ ਉਦੋਂ ਅੱਗੇ ਕੀ ਹੋਇਆ ਹੋਊਗਾ ਤਾਂ ਸੋ ਨਾਮ ਜਿਹੜੇ ਆ ਉਹ ਮੇਰੇ ਖਿਆਲ ਤੋਂ ਸਹੀ ਭਰਨੇ ਚਾਹੀਦੇ ਆਪਣੇ ਬੱਚਿਆਂ ਦੇ ਜਿਹੜੇ ਸਾਰੇ ਹੈਗੇ ਬੱਚਿਆਂ ਦੇ ਚਲੋ ਹੈਗੇ ਹੈਗੇ ਦੂਜੇ ਜਿਹੜੇ ਸਹੀ ਭਰਨੇ ਚਾਹੀਦੇ ਧਰਮਿੰਦਰ ਕੁਮਾਰ ਰਾਹਿਲ ਰਿਹਾਲ ਸਾਲਟ ਲੇਕ ਸਿਟੀ ਤੋਂ ਇਹਨਾਂ ਨੇ ਵੀ ਸਵਾਲ ਇਹ ਪੁੱਛਿਆ ਕਿ ਪਹਿਲਾਂ ਮੋਬਾਈਲਾਂ ਦੀ ਅੱਜ ਕੱਲ੍ਹ ਚੱਲੀ ਹੈ ਮੋਬਾਈਲ ਦੀ ਟੈਕਨੋਲੋਜੀ ਜਦੋਂ ਦੀ ਆਈ ਹੈ ਹਨੇਰੀਆਂ ਲਿਆਉਂਦੀਆਂ ਪਈਆਂ ਪਹਿਲਾਂ ਸ਼ੁਰੂ ਜਦੋਂ ਹੋਏ ਆ ਉਦੋਂ ਤਾਂ ਕਿੱਡੇ ਕਿੱਡੇ ਮੋਬਾਈਲ ਇੱਦਾਂ ਦਾ ਹੁੰਦਾ ਸੀ ਫੋਨ 'ਤੇ ਉਹੀ ਗੱਡੀ 'ਚ ਰੱਖ ਕੇ ਨਾਲ ਤੁਰਪੀ ਦਾ ਹੁੰਦਾ ਸੀ ਚੱਕ ਕੇ ਅਤੇ ਫਿਰ ਬਾਅਦ ਦੇ ਵਿੱਚ ਤਾਂ ਹੁਣ ਛੋਟੇ ਤੋਂ ਛੋਟੇ ਮੋਬਾਈਲ ਆ ਗਏ ਮਹਿੰਗੇ ਤੋਂ ਮਹਿੰਗੇ ਆ ਗਏ ਇਹ ਵੀ ਕਹਿੰਦੇ ਜੀ ਮੋਬਾਈਲ ਦੇ ਵਿੱਚ ਪਹਿਲਾਂ ਇੰਡੀਆ ਦੇ ਵਿੱਚ ਲੋਕ ਰਿੰਗ ਟੋਨਾਂ ਲਾਉਂਦੇ ਸੀ ਫੋਨ ਦੇ ਉੱਪਰ ਹੈਲੋ ਟਿਊਨ ਲਾਉਂਦੇ ਸੀ ਅੱਜ ਕੱਲ੍ਹ ਵੀ ਲਾਉਂਦੇ ਕਿ ਨਹੀਂ ਲਾਉਂਦੇ ਮੇਰਾ ਖਿਆਲ ਤਾਂ ਅੱਜ ਕੱਲ੍ਹ ਮੈਂ ਜ਼ਿਆਦਾਤਰ ਜਿਹੜੇ ਫੋਨ ਆ ਕੁਛ ਇੱਕ ਲਾਏ ਵੀ ਹੁੰਦੀਆਂ ਰਿੰਗ ਟੋਨਾਂ ਕਈਆਂ ਨੇ ਤਾਂ ਧਾਰਮਿਕ ਕੋਈ ਨਾ ਕੋਈ ਲਾ ਰੱਖਿਆ ਹੁੰਦਾ ਵਾਹਿਗੁਰੂ ਕਿਸੇ ਕੁਛ ਲਾ ਰੱਖਿਆ ਹੁੰਦਾ ਪਰ ਜਦੋਂ ਸ਼ੁਰੂ ਸ਼ੁਰੂ 'ਚ ਰਿਵਾਜ਼ ਜ਼ਿਆਦਾ ਹੋਇਆ ਤਾਂ ਮੈਂ ਵੀ ਫੋਨ ਲਿਆ ਅਤੇ ਮੈਂ ਗੁਰਦਾਸ ਮਾਨ ਦਾ ਗਾਣਾ ਉਹਦੇ 'ਚ ਭਾਲ ਲਿਆ ਵੀ ਜਦੋਂ ਕੋਈ ਮੈਨੂੰ ਫੋਨ ਕਰੇ ਤਾਂ ਉਹਨੂੰ ਗੁਰਦਾਸ ਮਾਨ ਦਾ ਗਾਣਾ ਪਹਿਲਾਂ ਸੁਣੇ ਤੋ ਇੱਕ ਮੇਰੀ ਸਾਲੀ ਪਿੰਡ 'ਚ ਰਹਿੰਦੀ ਉਹਦਾ ਦੋ ਤਿੰਨ ਵਾਰੀ ਫੋਨ ਆਇਆ ਤਾਂ ਘੱਟ ਦਿਆ ਕਰੇ ਦੋ ਤਿੰਨ ਫੋਨ ਆਇਆ ਘੱਟ ਦਿਆ ਕਰੇ ਅਤੇ ਉਹ ਪੁੱਛਿਆ ਉਹਨੂੰ ਵੀ ਫੋਨ ਕਿਉਂ ਕੱਟ ਦਿੰਦੀ ਮੇਰੀ ਵਾਈਫ ਨੂੰ ਕਿਹਾ ਉਹਨੂੰ ਪੁੱਛੀ ਫੋਨ ਕਰਦੀ ਕੱਟਣ ਦੀ ਕੀ ਗੱਲ ਆ ਤਾਂ ਉਹ ਪੁੱਛਿਆ ਕਹਿੰਦੀ ਵੀ ਉਹ ਕਹਿੰਦੀ ਵੀ ਉਹ ਜਗਤਾਰ ਨੇ ਗੁਰਦਾਸ ਮਾਨ ਰੱਖ ਲਿਆ ਫੋਨ 'ਤੇ ਅੱਗੇ ਗੱਲ ਕਰਨ ਨੂੰ ਅਤੇ ਉਹ ਹੁੰਦਾ ਸੀ ਇਹ ਬਹੁਤ ਵੱਡਾ ਰਿਵਾਜ਼ ਔਰ ਕਈ ਵਾਰੀ ਤਾਂ ਮੇਰੇ ਸਾਡੀ ਕੈਸਟ ਦੇ ਵਿੱਚ ਵੀ ਸੀਗੀ ਇਹ ਆਈਟਮ ਵੀ ਰਿੰਗ ਟੋਨ ਜਿਹੜੀ ਆ ਇੱਕ ਹੈਲੋ ਟਿਊਨ ਹੁੰਦੀ ਹੈ ਇੱਕ ਰਿੰਗ ਟੋਨ ਹੁੰਦੀ ਹੈ ਹੈਲੋ ਟਿਊਨ ਜਿਹੜੀ ਆ ਉਹ ਕਈ ਵਾਰੀ ਕਸੂਤੀ ਜੀ ਰਿੰਗ ਟੋਨ ਜਿਹੜੀ ਹੈ ਕਸੂਤੀ ਭਰੀ ਹੁੰਦੀ ਹੈ ਕਈਆਂ ਨੇ ਹੈਲੋ ਟੋਨ ਕਸੂਤੀ ਭਰੀ ਹੁੰਦੀ ਹੈ ਸੁਣਨ ਵਾਲੇ ਨੂੰ ਸੈਂਸ ਉਹਦੀ ਕੋਈ ਹੋਰ ਹੁੰਦੀ ਹੈ ਜਿਹੜੇ ਬੰਦੇ ਨੇ ਭਰੀ ਹੁੰਦੀ ਆ ਉਹਨੇ ਕਿਸੇ ਇੱਕ ਬੰਦੇ ਨੂੰ ਮੱਦੇਨਜ਼ਰ ਰੱਖ ਕੇ ਉਹ ਟੋਨ ਭਰੀ ਹੁੰਦੀ ਹੈ ਕਿਸੇ ਇੱਕ ਬੰਦੇ ਨੂੰ ਰੋਮਾਂਟਿਕ ਜੀ ਭਰੀ ਜਾਂ ਕੋਈ ਭਰੀ ਜਾਂ ਹਥਿਆਰਾਂ ਤੋਂ ਭਰੀ ਆ ਪਰ ਜਦੋਂ ਘਰ ਦੇ ਫੋਨ ਕਰਦੇ ਕੋਈ ਭੈਣ ਕਰਦੀ ਕੋਈ ਕੁਛ ਕਰਦਾ ਰਿੰਗ ਟੋਨ ਤਾਂ ਸਭ ਨੂੰ ਉਹੀ ਸੁਣਨੀ ਹੈ
हैलो टोन जी है तो रिंग टोन के पंगे करिए तो एक वाकई सच्ची गल हैगी एक चलो कहना नहीं चाहिए अपना ना तो किसी दिन नहीं देते गुरु घर कहते अरदास चल रही थी तो जे भाई साहब अरदास कर रहे थे उन्होंने फोन बोल पाया तो रिंग टोन लगी जितों मर्जी वंगा चढ़वा ली मित्रां दा नाँ चलता तो बथेरी कोशिश की दूजे बंदे ने आगू बंद किया खबर बड़ी हाईलाइट हुई थी इदा ही कहते कोई बजुर्ग लेडी मरी से उन्होंने चक्कन लगे जो कंधा देन लगा वाला बंदा सी कोई घर का तो वो जो चक्कन लग्या तो उदों ही मोबाइल बोल पिया तो वो जी रिंग टोन सी तो वह सी चक लो रब दा ना लैके रन बोतल वर्गी यहोजे जे ला लेंदे सी लोकी आ पर हुण अजकल मेरे ख्याल लोग सियाने हो गए अजकल यहोजा कुछ नहीं लाते कल आ रही ने पर ड्रॉप हो रही ने चलो आप फटाफट अगली एक अद्धी खबर पढ़ के तो फिर कल वाले पासे चलीए सुविधा दुग्गल लिवरमोर तो एक तो जग्गी जी तुहाडा प्रोग्राम देखते हैं तुसीं दसदे हो कि सारा कुछ बदल गया है कि पति पत्नी की लड़ाई भी बदल गई है पति पत्नी लड़ाई तो मेरा ख्याल बदल गई होगी पहला तो जी पति पत्नी लड़ाई होंगी सी पति तो पत्नी नूं गुस्सा होंदा सी तो दिल दे विच ही मूँह च ही बुरा भला जिहा कह के सार सुर लैंदी होंदी पहले समें दे विच भी बदल गई होनी अजकल तो मेरे ख्याल तो बहुत बदल गई होगी तो सार सुर लेंदे सी मुड़ के माड़ा मोटा बोलबलिया हो जाता है हुण तो अजकल तो हत्थों पाई तो भी काम आ गया जे कि माड़ी मोटी उन्नी की गल वध जांदी आ तो कोई गल सुन के राजी नहीं हैगा पर जे लड़ाई पति पत्नी लड़ाई है जी चाहे बदले चाहे ना बदले पर लड़ाई वो आ पति पत्नी की जे करके तो मुड़ के उन्हूं गल खत्म करके गल मतलब फिर नॉर्मल कर लो सही गल ये है जे गल वध जावे किसी तीजे को गल कर ली फिर काम खराब हो जाता सानूं यह बड़ा वधिया किसी ने यह भी भेजी गल हुण मौके दे चेते आ गई मैनूं कनेडा तो सानूं किसी ने भेजी सी किसी लेडी ने अपनी कहानी बड़ी वधिया सोचने वाली समझने वाली आ पति पत्नी लड़ाई तो ही आते वह कहते भी मेरी अपने पति ने लड़ाई होगी वो तो कहते भावें ना दस दौ मैनू कोई इतराज नहीं पर नहीं पति ने लड़ाई होगी तो मैं लड़के अपने पेके आ गई पेके पंजाब की गल करती सी पंजाब दे विच जो सी तो अजकल हुण कनेडा दे विच पंजाब दे विच पेके आ गई पेके वालिया ने मेरे फोन आवे जो मैनू पति का फोन आवे तो मैं चक्कन की कोशिश भी करा तो करते रहते आकड़ वो हैगी रहन दे फोन चक्कन मैं कहती उन्होंने डरते मारे फिर उन्हें फोन चक्नी फिर जो वो आप आ गया आके उन्हें सॉरी मंगी मैं सॉरी हाँ तो आप तू चल वापस तो कहती मैं मेरा मन सगा जान दा मैं जावा ठीक है घर लड़ाइया होंदिया रहिंदियां तो वह कहती घरदिया ने साडे रिश्तेदार ने लै लै कोई नहीं भुगतन दे चार दिन रहूगा कला लग जू पता जो रोटियां आप लाइनिया पी लूहनिया पी फलाना करना पाया धंकड़ा करना पाया उन्होंने जी बुरा भला कह के कहती भी साडे घरदे ने भेजता उदू बाद डाइवोर्स करता डाइवोर्स करके उन्हें दूजा विआह करा लिया अज उहदे दो बच्चे ने ते मैं अजे उदा ही घरे बैठी हाँ छे साल हो गए अजे उदा ही घरे बैठी हाँ तो मेरा की बनना की नहीं बनना तो अखीर डिप्रैशन का शिकार होकर लोगों ने कुछ का कुछ बनना होंगे तो सानू कनेडा तो किसी ने स्टोरी भेजी सी कि हैगी इंडिया की है सो ये गल जी पति पत्नी लड़ाई की आप करते हैं नाल दी नाल ही गल फिनिश कर दिया करो जे कहते भी तीजा रलिया तो कम गलिया तीजे की सलाह ली तो उदो ही कम खराब हो जाता बड़ी वधिया गल लगी भी वो कहती जे मैं अज उदों मन जाती मैं घरदियां का विरोध करके रिश्तेदार विरोध करके उन्हें चल जाती तो ये बच्चे जिहड़े अज वो फेसबुक पर पाउंदा खेडदे हुए पाउंदा तो वो बच्चे मेरे नाल खेड रहे होंदे तो मैं घर कल्ली बैठी हाँ सो यह बहुत कम की गल सी जी तुहाडे नाल सांझी कीती है सवाल दो होर भी ने पर आपां हजे सवाल होर इत्थे ब्रेक लाने ब्रेक लेने ब्रेक तो बाद कल जो नाल दी नाल आपां लैणी शुरू कर देंगे तो विशा इहो जिहा सोशली होएगा अज खास तौर पर यह भी विशा सानू जदों कितें असीं जाने हाँ फिर उदों कितें उदू बाद बहिने उठते हैं खाना खूना खाने लंच डिनर इकट्ठे करते हैं तो उदों फिर गल्लां बड़ियां निकलदियां उदों पर साडे दर्शक दसदे ने भी आह चीज़ तुसीं फलाने समय कही सी चंगी सी आह चीज़ तुसीं माड़ी कही सी सारा कुछ दसदे ने डिस्कस हुंदी है ये भी विशा सानू एल ए जदों मैं हुण गए हैगे तीन चार दिन असीं उत्थे रहे हां ते एल ए दे विच ही कितें बैठे सी ते भी किसी परिवार दे विच उन्होंने उत्थे एक गल चली ते वो अज गल मैं तुहाडे नाल सांझी करनी आ और गल तुहानू चंगी लगू क्योंकि जिहड़ी गल साडी अपनी होवे तुहाडी होवे साडे रिश्तियां दी होवे उह सानू हमेशा चंगी लगती है एक ब्रेक लेने ब्रेक तो बाद हाजिर होंने फिर तुहाडियां कालां लवांगे देखते रहो जस पंजाबी हाजिर एक बार फिर तो नाल दी नाल विषय वाले पासे जाके तो आप कालां सिलसिला शुरू करते हैं विशा ये सीगा गल उत्थे ये चली भी न्याणियां वास्ते ही कहिंदे आपां सारा कुछ करते हैं न्याणे जिहड़े ने असीं ये तो गल बहुत वारी कीती है बजुर्ग होए माँ बाप नूं नहीं पुछदे वो अज वो गल नहीं है थोड़ा वक्री तरह का विशा बाले घर ज़्यादातर घर बाले तो नहीं काफ़ी घर के जदों
ਨਿਆਣਾ 18 ਕੁ ਸਾਲ ਦਾ ਹੁੰਦਾ ਹੈ, ਮੁੰਡਾ 21 ਕੁ ਸਾਲ ਦਾ ਹੁੰਦਾ ਅਤੇ ਮੁੜ ਕੇ ਇਹ ਕੀ ਹੁੰਦਾ ਕਿ ਉਹ ਘਰ ਦੇ ਕਹਿੰਦੇ ਵਿਆਹ ਕਰਾਉਣਾ ਤਾਂ ਘਰ ਦੇ ਮਨਾ ਕਰ ਦੇਣ ਅਤੇ ਉੱਪਰ ਘਰੋਂ ਭੱਜ ਕੇ ਵਿਆਹ ਕਰਾ ਲੈਂਦੇ ਆ। ਚਲੋ ਮਾੜੀ ਗੱਲ ਨਹੀਂ ਵਿਆਹ ਕਰਾਉਣਾ, ਵਿਸ਼ਾ ਇਹ ਸੀਗਾ ਕਿ ਕੋਰਟ ਦੇ ਵਿੱਚ ਜਦੋਂ ਵਿਆਹ ਕਰਾਉਂਦੇ ਹਾਂ ਕਰਦੇ ਹਾਂ ਅਤੇ ਉੱਥੇ ਮਾਂ ਬਾਪ ਦੀ ਕਹਿੰਦੇ ਹਾਜ਼ਰੀ, ਉਹ ਕਹਿੰਦੇ ਉਹਨਾਂ ਦਾ ਉਹਨਾਂ ਦਾ ਤਰਕ ਇਹ ਸੀ ਵੀ ਇੰਡੀਆ ਦੀ ਗੱਲ ਅਸੀਂ ਖਾਸ ਤੌਰ 'ਤੇ ਕਰਦੇ ਹਾਂ ਵੀ ਜਦੋਂ ਇੰਡੀਆ ਦੇ ਵਿੱਚ ਕੋਰਟ ਜਾ ਕੇ ਵਿਆਹ ਕਰਾਉਂਦਾ ਕੋਈ ਮੁੰਡਾ ਕੁੜੀ ਤਾਂ ਦੋਹਾਂ ਦੇ ਮਾਂ ਬਾਪ ਹੋਣੇ ਜ਼ਰੂਰੀ ਆ, ਕੋਰਟ ਨੂੰ ਇਹ ਕਾਨੂੰਨ ਬਣਾਉਣਾ ਚਾਹੀਦਾ। ਉੱਥੇ ਹੈ ਨਹੀਂ, ਉੱਥੇ ਕੋਈ ਵੀ ਖੜ੍ਹ ਜਾਂਦਾ ਮੁੰਡੇ ਵਾਲਿਆਂ ਨਾਲ, ਕੋਈ ਕੁੜੀ ਵਾਲਾ ਖੜ੍ਹੇ ਦੋ ਬੰਦੇ ਅਤੇ ਉਹ ਉੱਥੇ ਕਹਿੰਦੇ ਕਰ ਦਿੰਦੇ ਇੱਦਾਂ। ਅਤੇ ਜੇ ਮਾਂ ਬਾਪ ਨਹੀਂ ਹੈ ਤਾਂ ਕੋਈ ਕਰੀਬੀ ਰਿਸ਼ਤੇਦਾਰ ਕੋਰਟ ਦੀ ਮੈਰਿਜ ਦੇ ਵਿੱਚ ਕਹਿੰਦੇ ਵੀ ਹੋਣਾ ਜ਼ਰੂਰੀ ਆ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ? ਅੱਛਾ, ਗੱਲ ਵੱਧਦੀ ਵੱਧਦੀ ਇਹ ਵੱਧ ਗਈ ਵੀ ਕਰਦੇ ਰਹਿੰਦੇ ਤਾਂ ਬਾਅਦ 'ਚ ਇਹ ਗੱਲ ਚੱਲ ਪਈ ਵੀ ਇੱਧਰਲੇ ਮੁਲਕਾਂ ਦੇ ਵਿੱਚ ਸਿਸਟਮ ਹੈਗਾ ਕਿ ਬੱਚਾ ਜਦੋਂ 18 ਸਾਲ ਦਾ ਹੋਇਆ ਤਾਂ ਉਹਨੂੰ ਚੱਲ ਭਾਈ ਆਪਣਾ ਕੰਮ ਕਾਰ ਕਰੋ ਅਤੇ ਖਾਓ ਪੀਓ, ਅਤੇ ਜੇ ਘਰ ਰਹਿਣਾ ਤਾਂ ਘਰ ਆਪਣਾ ਕੋਈ ਨਾ ਕੋਈ ਹਿੱਸਾ ਦਿਓ। ਇਹ ਆਪਣੇ ਵਾਸਤੇ ਗੱਲ ਔਖੀ ਹੈ ਕਿਉਂਕਿ ਆਪਣੇ ਦਿਮਾਗ ਦੇ ਵਿੱਚ ਹੀ ਇਹ ਬੈਠੇ ਵੀ ਨਿਆਣਿਆਂ ਵਾਸਤੇ ਭਾਈ ਕੁਛ ਕਰੀਏ, ਨਿਆਣਿਆਂ ਵਾਸਤੇ ਆਹ ਵੀ ਕਰ ਦਈਏ, ਨਿਆਣਿਆਂ ਵਾਸਤੇ ਉਹ ਵੀ ਕਰ ਦਈਏ। ਸੋ ਇਹ ਦੋ ਗੱਲਾਂ ਨਾਲ ਨਾਲ ਜੁੜ ਗਈਆਂ, ਨਿਆਣਿਆਂ ਨਾਲ ਸੰਬੰਧਿਤ ਹੀ ਹੈਗੀਆਂ, ਬੱਚਿਆਂ ਨਾਲ ਸੰਬੰਧਿਤ ਹੈਗੀਆਂ, ਬੱਚੇ ਸਾਡਾ ਵੰਸ਼ ਜਿਹੜਾ ਅੱਗੇ ਵਧਾਉਂਦੇ ਨੇ ਬੱਚਿਆਂ ਦੀ, ਇਹ ਗੱਲ ਜੇ ਕਰੀਏ। ਸੋ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਕਿ ਜੇ ਇੱਕ ਤਾਂ 18 ਸਾਲ ਦਾ ਜਿਹੜਾ ਇੱਧਰਲੇ ਲੋਕ ਸੋਚਦੇ ਨੇ ਕਿ ਆਪਣੇ ਪੰਜਾਬੀ ਵੀ ਉੱਥੇ, ਇਹ ਵੀ ਗੱਲ ਮੈਂ ਦੇਖੀ ਹੈ ਬਹੁਤ ਸਾਰੇ ਲੋਕ ਕਹਿੰਦੇ ਨੇ ਜੀ ਅਸੀਂ ਤਾਂ 18 ਸਾਲ ਦਾ ਹੋਇਆ ਅਤੇ ਉਹਨੂੰ ਕਿਹਾ ਭਾਈ ਨਾਲ ਕੰਮ ਕਰ, ਜੇ ਘਰ ਰਹਿਣਾ ਤਾਂ ਤੂੰ ਘੱਟੋ ਘੱਟ $500-700,000 ਘਰ ਦੇ ਤਾਂ ਕਿ ਤੂੰ ਘਰ ਰਹਿ, ਨਹੀਂ ਤਾਂ ਭਾਈ ਆਪਣਾ ਕੰਮ ਕਰ। ਸਾਡੇ ਇੱਕ ਮਿਨਿਸਟਰ ਦੇ ਵਿੱਚ ਹੈਗੇ, ਉਦੋਂ ਉਹ ਵੀ ਕਹਿੰਦਾ ਜੀ ਮੈਂ ਤਾਂ ਸਾਫ਼ ਕਹਿ ਤਾ ਨਿਆਣਿਆਂ ਨੂੰ ਭਾਈ ਆਪੋ ਆਪਣਾ ਕੰਮ ਕਰੋ, ਮੈਂ ਜਿੰਨਾ ਕਰਨਾ ਸੀ ਕਰਤਾ। ਅਤੇ ਕੀ ਇਹ ਕੀ ਮਤਲਬ ਜੇ ਦੂਜਾ ਪੱਖ ਇਹ ਸੀਗਾ ਕਿ ਅਸੀਂ ਕਿੰਨੇ ਨਿਆਣਿਆਂ ਵਾਸਤੇ ਸਾਰਾ ਕੁਛ ਕਰਦੇ ਹਾਂ, ਕਿ ਨਿਆਣਿਆਂ ਵਾਸਤੇ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਸੰਜੀਤ ਇੱਕ 18 ਸਾਲ ਦੀ ਉਮਰ ਤੋਂ ਬਾਅਦ ਜਦੋਂ ਕੋਈ ਬੱਚਾ ਵਿਆਹ ਕਰਾਉਂਦਾ ਕੋਰਟ ਦੇ ਵਿੱਚ ਜਾ ਕੇ ਕਿ ਉਦੋਂ ਕੀ ਜ਼ਰੂਰੀ ਹੈ ਕਿ ਮਾਂ ਬਾਪ ਉਹਨਾਂ ਨੂੰ ਕੋਰਟ ਨੂੰ ਕਾਨੂੰਨ ਬਣਾਉਣਾ ਚਾਹੀਦਾ ਕਿ ਮਾਂ ਬਾਪ ਵੀ ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ, ਜਾਂ ਇਹਦੇ ਬਾਰੇ ਤੁਹਾਡੇ ਕੋਈ ਹੋਰ ਕੋਈ ਜਾਣਕਾਰੀ ਹੈਗੀ ਹੈ ਉਹ ਵੀ ਆਪਾਂ ਸਾਂਝੀ ਕਰ ਸਕਦੇ ਹਾਂ। ਅੱਜ ਫਿਰ ਇੱਕ ਵਾਰ ਪਰਿਵਾਰਕ ਵਿਸ਼ਾ ਹੈਗਾ, ਪਰਿਵਾਰਕ ਗੱਲਾਂ ਬਾਤਾਂ ਆਪਾਂ ਕਰਨੀਆਂ, ਕਾਲਾਂ ਸਿਲਸਿਲਾ ਸ਼ੁਰੂ ਕਰ ਲੈਂਦੇ ਹਾਂ ਜੀ। ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ ਅਤੇ ਬਹੁਤ ਬਹੁਤ ਸਵਾਗਤ ਤੁਹਾਡਾ। ਅਤੇ ਧੀਰ ਸਾਹਿਬ ਪਹਿਲਾਂ ਕੋਈ ਅਪਡੇਟ ਜਿਹੜੀ ਹੋਵੇ ਜ਼ਰੂਰ ਦੱਸ ਦਿਓ ਸਾਨੂੰ ਕੈਨੇਡਾ ਦੀ। ਤੁਹਾਨੂੰ ਦੱਸਣਾ ਭੁੱਲ ਗਿਆ ਸੀ ਕਿ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਐਤਵਾਰ ਵਾਲੇ ਦਿਨ ਇਲੈਕਸ਼ਨ ਕਾਲ ਕਰ ਲਈ ਹੈ। ਇਹ ਜਿਹੜਾ ਹੁਣ ਸੰਡੇ ਆਉਣਾ ਤੇ ਨਹੀਂ, ਜਿਹੜਾ ਪਿੱਛੇ ਲੰਘ ਗਿਆ ਨਾ 15 ਅਗਸਤ ਸੰਡੇ, ਹਾਂਜੀ ਐਤਵਾਰ, ਹਾਂਜੀ, ਉਸ ਦਿਨ ਪਾਰਲੀਮੈਂਟ ਭੰਗ ਕਰਕੇ ਇਲੈਕਸ਼ਨ ਵੋਟਾਂ ਬੁਲਾ ਲਈਆਂ ਨੇ ਤੇ ਜਿਹੜੀਆਂ 20 ਸਤੰਬਰ ਨੂੰ ਪੈਣਗੀਆਂ। ਅੱਛਾ, ਇਹਦੇ ਇਹਦੇ ਬਾਰੇ ਥੋੜ੍ਹੀ ਜਿਹੀ ਡਿਟੇਲ ਸਾਡੇ ਦਰਸ਼ਕਾਂ ਨੂੰ ਦੱਸੋ ਜ਼ਰੂਰ, ਕਿਉਂਕਿ ਹਰ ਮੁਲਕ ਦੇ ਬੰਦੇ ਆਪਾਂ ਨੂੰ ਦੇਖ ਰਹੇ ਹੋਣੇ ਆ। ਇਹਦਾ ਕੀ ਫਾਇਦਾ, ਕੀ ਨੁਕਸਾਨ, ਇਹਦਾ ਕਾਰਨ ਕੀ ਆ? ਇਹ ਇਲੈਕਸ਼ਨਾਂ ਡਿਊ ਸੀਗੀਆਂ ਜਾਂ ਇਹਨਾਂ ਨੇ ਵੈਸੇ ਡਿਕਲੇਅਰ ਕਰਤੀਆਂ? ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 60% ਲੋਕ ਇਲੈਕਸ਼ਨ ਨਹੀਂ ਚਾਹੁੰਦੇ ਸੀ। ਅੱਛਾ ਜੀ, ਕਿਉਂਕਿ ਅਜੇ ਤਾਂ ਪੈਂਡੈਮਿਕ ਵੀ ਖਤਮ ਨਹੀਂ ਹੋਇਆ, ਬਿਮਾਰੀ ਖਤਮ ਨਹੀਂ ਹੋਈ ਜੀ, ਤੇ ਅਜੇ 2 ਮਹੀਨੇ ਪਹਿਲਾਂ ਇਹਨਾਂ ਨੇ ਕੌਨਫੀਡੈਂਸ ਦਾ, ਵਿਸ਼ਵਾਸ ਦਾ ਮਤਾ ਜਿੱਤ ਲਿਆ ਸੀ, ਪਾਰਲੀਮੈਂਟ ਦੇ ਵਿੱਚ ਪਾਸ ਕਰ ਲਿਆ ਸੀ ਜੀ, ਜਿਹਨੂੰ NDP ਪਾਰਟੀ ਦੇ ਸਰਦਾਰ ਜਗਮੀਤ ਸਿੰਘ ਨੇ ਪੂਰੀ ਸਪੋਰਟ ਦਿੱਤੀ ਸੀ। ਅੱਛਾ ਜੀ, ਤੇ ਉਹਨਾਂ ਨੇ ਵੀ ਕਿਹਾ ਵੀ ਇਹਨਾਂ ਨੂੰ ਇਲੈਕਸ਼ਨ ਬਣਾਉਣ ਦੀ ਕੀ ਜ਼ਰੂਰਤ ਆ, ਜਦ ਮੈਂ ਇਹ ਵਾਅਦਾ ਕੀਤਾ ਵੀ ਜਦੋਂ ਵੀ ਤੁਹਾਨੂੰ ਮੇਰੀ ਜ਼ਰੂਰਤ ਪਊਗੀ ਮੇਰੀ ਪਾਰਟੀ ਦੀ ਪੂਰੀ ਸਪੋਰਟ ਤੁਹਾਨੂੰ ਮਿਲਦੀ ਰਹਿਣੀ ਆ। ਤੇ ਇਹ ਫਿਰ ਵੀ ਇਲੈਕਸ਼ਨ ਬੁਲਾ ਲਏ ਤੇ ਲੋਕ ਜਦੋਂ ਪੁੱਛਦੇ ਆ ਵੀ ਤੁਸੀਂ ਇਲੈਕਸ਼ਨ ਕਿਉਂ ਬੁਲਾਏ ਨੇ, ਉਹ ਕਹਿੰਦੇ ਵੀ ਸਾਨੂੰ ਕਈ ਬਿੱਲ ਪਾਸ ਕਰਨ ਦੇ ਵਿੱਚ ਦਿੱਕਤ ਆਉਂਦੀ ਸੀ। ਕਿਹੜੀ ਦਿੱਕਤ ਆਉਂਦੀ ਸੀ? ਜਦੋਂ ਪੂਰੀ NDP ਦੀ ਸਪੋਰਟ ਸੀ ਪਾਸ ਹੋ ਜਾਂਦੇ ਸੀ। ਅੱਛਾ, ਇਹਦੇ ਚ ਜੀ ਧੀਰ ਸਾਹਿਬ, ਇਹਦੇ ਚ ਕੀ ਉਹਨਾਂ ਨੂੰ ਕੀ ਲੱਗਦਾ ਕਿ ਹੁਣ ਅਸੀਂ ਮਤਲਬ ਇਕੱਲੇ ਬਣਾ ਲਾਂਗੇ, ਇਕੱਲਿਆਂ ਦਾ ਉਹਨਾਂ ਦੀ ਆ ਸਕਦੀ ਸਰਕਾਰ ਕੀ ਹੈ? ਉਹ ਸਮਝੇ ਤਾਂ ਇੱਦਾਂ ਹੀ ਆ ਵੀ ਮੈਜੋਰਿਟੀ ਆਜੂ, ਪਰ ਮੇਰੇ ਖਿਆਲ ਦੇ ਵਿੱਚ ਅਜੇ ਕੁਛ ਜਲਦੀ ਆ। ਅੱਛਾ, ਚੁਣਾਵ ਵੀ ਕਿਹੜੀ ਪਾਰਟੀ ਦੀ ਸਰਕਾਰ ਬਣੂਗੀ, ਕਿਉਂਕਿ 4 ਪਹਿਲਾਂ ਤਾਂ ਇਹ 7-8 ਪੁਆਇੰਟ ਅੱਗੇ ਸੀ, ਫਿਰ 3 ਪੁਆਇੰਟ ਥੱਲੇ ਆ ਗਈ, ਹੁਣ 4-5 ਪੁਆਇੰਟ ਹੀ ਅੱਗੇ ਆ ਦੂਸਰੀ ਪਾਰਟੀ ਨੂੰ ਕੰਜ਼ਰਵੇਟਿਵ ਨਾਲ। ਤੇ ਰਿਜ਼ਲਟ ਕਦੋਂ ਆਉਂਦਾ ਜੀ ਫਿਰ ਇਹਦਾ? ਰਿਜ਼ਲਟ 20 ਸਤੰਬਰ ਨੂੰ ਉਸ ਦਿਨ ਸ਼ਾਮ ਨੂੰ ਆ ਜਾਣਾ। ਸ਼ਾਮ ਨੂੰ ਆ ਜਾਣਾ, ਅੱਛਾ ਅੱਛਾ ਅੱਛਾ, ਕਿਉਂਕਿ ਆਪਣੇ ਤਾਂ ਇੰਡੀਆ ਵਿੱਚ ਕਈ ਮਹੀਨੇ ਲੱਗ ਜਾਂਦੇ ਆ, ਉੱਥੇ ਜ਼ਿਆਦਾ ਵੋਟਾਂ ਨੇ, ਕੰਟਰੀ ਹੈ, ਤੁਹਾਨੂੰ ਪਤਾ ਆਬਾਦੀ ਘੱਟ ਆ, ਇਹਨਾਂ ਸ਼ਾਮ ਨੂੰ
उन्होंने टैलीविजन के नाल दी नाल इलेक्शन 8 बजे तो बाद रात नूं ते जदों सारे देश में पोलिंग बंद हो जाणी फिर वह वोटिंग शुरू हो जूगी ते दसी जाणगे टैलीविजन ते। मैं भी शायद उत्थे होवां जी, उदों विआह हैगा कि जे आए तो फिर तां चलो तुहाडे दर्शन भी करांगे टोरंटो जी, ते फिर नाले देखांगे वोटां वोटां दा की माहौल बणदा। एक विआह जी उत्थे शायद आई उदों आईए बनाउणा, हजे प्रोग्राम सितंबर दा हैगा 22-23 सितंबर दा। ते चलो देखदे जी। ते धीर साहब एक अज इह गल चली सी ते उहदे बारे तुहाडे की विचार ने? एक तो यह कि जिहड़ी कोर्ट मैरिज हुंदी इंडिया दे विच वी उहदे च माँ बाप का मेरे ख्याल होना बड़ा जरूरी नहीं शायद अज दे अज जिहड़ी गल करिए। ते दूजा यह सीगा कि जिहड़े इधरले लोग सोचदे ने जी 18 साल का बच्चा होया तो भाई अपना काम कार करो, तो अपनी पंजाबी कम्यूनिटी दे विच इह रुझान किन्ना कु हैगा जां नहीं हैगा? जिहड़ा 18 साल तो वध काम करन दा अपनी पंजाबी कम्यूनिटी दे विच रुझान आ, ਉਹ ਬੱਚੇ ਕਈ ਕਰਦੇ ਵੀ ਆ ਕਿਉਂਕਿ ਗੁਜ਼ਾਰਾ ਤਾਂ ਨਹੀਂ ਹੁੰਦਾ ਮਾਂ ਬਾਪ ਦੀ ਇਕੱਲੀ ਕਮਾਈ 'ਤੇ। ਅਤੇ ਬਾਕੀ ਮਾਂ ਬਾਪ ਚਾਹੁੰਦੇ ਆ ਕਿ ਸਾਡੇ ਬੱਚੇ ਪੜ੍ਹ ਜਾਣ ਚੰਗਾ ਜੀ। ਸਾਡੇ ਲੋਕਾਂ ਨੂੰ ਪੜ੍ਹਾਈ ਦਾ ਬਹੁਤ ਹੁੰਦਾ ਕਿ ਕਿਸੇ ਨਾ ਕਿਸੇ ਚੰਗੇ ਕੰਮ 'ਤੇ ਲੱਗ ਜਾਣ, ਅਤੇ ਜੇ ਕੰਮ ਨਹੀਂ ਪੜ੍ਹਦੇ ਫਿਰ ਤਾਂ ਫਿਰ ਉਹ ਤੁਹਾਨੂੰ ਪਤਾ ਆਪਣੇ ਕੰਮ ਹੀ ਕਰਨਾ ਕੋਈ ਨਾ ਕੋਈ। ਹਾਂਜੀ ਨਹੀਂ, ਜਿਹੜਾ ਇੱਕ ਜਿਹੜਾ ਮੈਂ ਆਪਣੇ ਪੰਜਾਬੀਆਂ ਕੋਲ ਸੁਣ ਰਿਹਾ ਸੀ ਇੱਕ ਦੋ ਤੋਂ ਵੀ ਜਿਹੜਾ ਸਖਤੀ ਦੇ ਨਾਲ ਕਹਿੰਦੇ ਨੇ ਵੀ ਭਾਈ ਨੇ ਤਾਂ ਤੂੰ ਆਪਣਾ ਜੋ ਕਰਨਾ ਕਰ ਨਹੀਂ ਕਰਨਾ ਨਾ ਕਰ, ਇੱਦਾਂ ਕਹਿ ਸਕਦੇ ਆ? ਇੱਦਾਂ ਮੇਰਾ ਖਿਆਲ ਤਾਂ ਨਹੀਂ, ਇੱਦਾਂ ਆਪਣੇ ਪੰਜਾਬੀਆਂ ਦੇ ਵਿੱਚ ਫਿਤਰਤ ਹੈ ਨਹੀਂ। ਜਿਹੜੇ ਸਖਤੀ ਨਾਲ ਕਰਦੇ ਨੇ ਮੇਰੇ ਖਿਆਲ ਤਾਂ ਉਹ ਗਲਤੀ ਕਰਦੇ ਆ। ਮੈਂ ਆਪਣੇ ਬੱਚਿਆਂ 'ਤੇ ਕਦੇ ਵੀ ਸਖਤੀ ਨਹੀਂ ਕੀਤੀ ਕਿਉਂਕਿ ਸਖਤੀ ਨਾਲ ਕੰਮ ਤੁਸੀਂ ਕਿਸ ਤਰ੍ਹਾਂ ਬੱਚਿਆਂ ਤੋਂ ਕਰਵਾ ਲਓਗੇ, ਫਿਰ ਤਾਂ ਤੁਹਾਡੇ ਤੋਂ ਬਾਹਰ ਚਲੇ ਜਾਣਗੇ ਉਹ। ਇਸੇ ਕਰਕੇ ਕਈ ਫਿਰ ਜਿਹੜੇ ਬੱਚੇ ਆ ਉਹ ਗਲਤ ਪਾਸੇ ਤੁਰ ਜਾਂਦੇ ਨੇ। ਮੇਰੇ ਬੱਚੇ ਮੇਰੇ ਨਾਲ ਨੇ ਅਤੇ ਉਹ ਕੰਮ ਕਰਦੇ ਨੇ, ਜਿਹੜਾ ਉਹਨਾਂ ਦਿਲ ਕਰਦਾ ਪੜ੍ਹੇ ਵੀ ਆ ਅਤੇ ਕੰਮ ਕਰਦੇ ਆ। ਅਤੇ ਮੈਂ ਕਦੇ ਵੀ ਉਹਨਾਂ ਨੂੰ ਮਜਬੂਰ ਨਹੀਂ ਕੀਤਾ, ਕਦੇ ਵੀ ਕਿਸੇ ਕੰਮ ਵਾਸਤੇ ਫੋਰਸ ਨਹੀਂ ਕੀਤਾ ਵੀ ਜੇ ਉਹਨਾਂ ਪੜ੍ਹਨਾ ਪੜ੍ਹ ਲੈਣ ਅਤੇ ਜੇ ਉਹਨਾਂ ਨੇ ਕੰਮ ਕਰਨਾ ਕਰ ਲੈਣ। ਪਰ ਜੇ ਉਹ ਕਈ ਪੇਰੈਂਟਸ ਕਰਦੇ ਆ ਇਸ ਤਰ੍ਹਾਂ ਤਾਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਬੱਚੇ ਤੁਹਾਡੇ ਨੇ ਅਤੇ ਉਹਨਾਂ ਬੱਚਿਆਂ ਦਾ ਰੁਝਾਨ ਕੀ ਆ ਉਹਦੇ ਵੱਲ ਤੁਸੀਂ ਦੇਖੋ ਜੀ। ਅਤੇ ਇਹ ਜਿਹੜੇ ਅਸਲ 'ਚ ਦੁਖੀ ਨੇ ਨਾ ਜੀ ਪੇਰੈਂਟਸ, ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ ਜਿਹੜੇ ਹੁਣ ਕਹਿੰਦੇ ਜੀ ਸਾਨੂੰ ਉੱਥੇ ਗੱਲ ਚੱਲੀ ਵੀ ਇਹ ਵੀ ਮਾਂ ਬਾਪ ਦਾ ਘਰ ਕੋਈ ਮਤਲਬ ਖੈਰਾਤ ਹੈਗਾ ਜਾਂ ਰਹਿਣ ਵਾਲੀ ਜਗ੍ਹਾ ਹੈਗੀ, ਵੀ ਜਦੋਂ ਦਿਲ ਕੀਤਾ ਤੁਸੀਂ ਕਹਿੰਦੇ ਨਹੀਂ ਜੀ ਅਸੀਂ ਤਾਂ ਅੱਡ ਰਹਿਣਾ, ਜਦੋਂ ਦਿਲ ਕੀਤਾ ਜੀ ਤੁਸੀਂ ਕਹਿੰਦੇ ਅਸੀਂ ਤਾਂ ਵਿਆਹ ਕਰਾ ਲਿਆ, ਹੁਣ ਵਿਆਹ ਤੋਂ ਬਾਅਦ ਅਸੀਂ ਤਾਂ ਨਾਲ ਰਹਿਣਾ ਨਹੀਂ, ਤੁਸੀਂ ਤੁਸੀਂ ਕੋਈ ਹੋਰ ਦੇਖੋ ਜਾਂ ਕੁਛ ਦੇਖੋ, ਉਹ ਲੋਕ ਉਹਨਾਂ ਦੀ ਭਾਵਨਾ ਇਹ ਜ਼ਿਆਦਾ ਹੈਗੀ ਆ ਇਸ ਤਰ੍ਹਾਂ ਦੀ। ਗੱਲ ਇਹ ਆ ਵੀ ਦੱਸੋ ਵੀ ਬੱਚੇ ਤਾਂ ਸਾਡੇ ਆਪਣੇ ਹੀ ਆ ਨਾ। ਹਾਂਜੀ ਚੰਗੇ ਮਾੜੇ ਸਹੀ ਹੈ। ਤੇ ਦੂਜਾ ਜਿਹੜਾ ਇੰਡੀਆ ਦੀ ਗੱਲ ਕਰੀਏ ਤੇ ਕੋਰਟ ਮੈਰਿਜਾਂ ਹੁੰਦੀਆਂ ਨੇ ਜਿਹੜੇ ਮੋਸਟਲੀ ਕਈ ਘਰੋਂ ਫਿਰ ਭੱਜ ਕੇ ਨਿਆਣੇ ਵਿਆਹ ਕਰਾਉਂਦੇ ਨੇ, ਉਹਨਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ? ਉਹਨਾਂ ਦਾ ਕਹਿਣਾ ਸੀ ਕਿ ਕੋਰਟ ਦੇ ਵਿੱਚ ਵੀ ਐਸਾ ਕਾਨੂੰਨ ਬਣਨਾ ਚਾਹੀਦਾ ਕਿ ਮਾਂ ਬਾਪ ਦੀ ਹਾਜ਼ਰੀ ਜ਼ਰੂਰੀ ਹੋਣੀ ਮੰਨੀ ਜਾਣੀ ਚਾਹੀਦੀ ਹੈ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਮਾਂ ਬਾਪ ਦੀ ਹਾਜ਼ਰੀ ਕਿਉਂ, ਇਹ ਕਹਿੰਦੇ ਨੇ ਜਦੋਂ ਮਾਂ ਬਾਪ ਤਾਂ ਸਹਿਮਤ ਹੁੰਦੇ ਹੀ ਨਹੀਂ ਉੱਥੇ ਵੀ ਬੱਚੇ ਸਾਡੇ ਘਰੋਂ ਭੱਜ ਕੇ ਆਪਣੀ ਮਰਜ਼ੀ ਮੁਤਾਬਕ ਵਿਆਹ ਕਰਾਉਣ, ਤੇ ਫਿਰ ਤਾਂ ਫਿਰ ਬੱਚੇ ਇਸੇ ਕਰਕੇ ਕਈ ਸੁਸਾਈਡ ਕਰ ਜਾਂਦੇ ਨੇ, ਆਤਮ ਹੱਤਿਆ ਕਰ ਜਾਂਦੇ ਨੇ। ਸਾਡੇ ਮਾਂ ਬਾਪ ਸਾਨੂੰ ਵਿਆਹ ਨਹੀਂ ਕਰਵਾਉਣ ਦਿੰਦੇ ਕਿ ਉਹ ਏਦਾਂ ਦਾ ਕਾਨੂੰਨ ਕਿਉਂ ਕਿਉਂ ਬਣਾਇਆ? ਪਹਿਲਾਂ ਤਾਂ ਹੁੰਦਾ ਸੀ ਬੱਚੇ ਆਪਣੇ ਆਪ ਜਾ ਕੇ ਵਿਆਹ ਕਰਵਾ ਲੈਂਦੇ ਸੀ ਕੋਰਟ ਦੇ ਵਿੱਚ ਆ ਕੇ। ਅੱਛਾ ਇੱਧਰ ਵੀ ਇੱਦਾਂ ਦਾ ਸਿਸਟਮ ਹੈਗਾ? ਇੱਧਰ ਵੀ ਹੈਗਾ, ਇੱਧਰ ਕੋਰਟ ਦੇ ਵਿੱਚ ਜੇ ਮੈਰਿਜ ਕਰਾਉਣੀ ਹੋਵੇ ਤਾਂ ਤੁਹਾਨੂੰ ਪਤਾ ਹੋਏਗਾ ਕੀ ਸਿਸਟਮ ਹੈਗਾ, ਕੋਈ ਜ਼ਰੂਰਤ ਹੁੰਦੀ ਮਾਂ ਬਾਪ ਦੀ ਕਿ ਨਹੀਂ ਹੁੰਦੀ? ਬਾਹਰਲੇ ਮੁਲਕਾਂ ਦੀ ਗੱਲ ਕਰੀਏ ਨਹੀਂ, ਕੈਨੇਡਾ 'ਚ ਕੋਈ ਜ਼ਰੂਰਤ ਨਹੀਂ ਬੱਚੇ ਕਰਵਾਉਂਦੇ ਵੀ ਜੇ। ਅੱਛਾ ਇੱਥੇ ਨਹੀਂ, ਇੱਥੇ ਕਰਵਾਉਂਦੇ ਹੀ ਆ, ਕੋਈ ਤੁਸੀਂ ਬੱਚਿਆਂ ਨੂੰ ਫੋਰਸ ਨਹੀਂ ਕਰ ਸਕਦੇ। ਅੱਛਾ ਬੱਚਿਆਂ ਦੀ ਆਪਣੀ ਮਰਜ਼ੀ ਆ। ਪਰ ਮਾਂ ਬਾਪ ਦੀ ਕੋਈ ਇਹ ਇਹ ਫਿਰ ਗੱਲ ਉਹੀ ਆ ਗਈ ਧੀਰ ਸਾਹਿਬ, ਮੁੱਖ ਦੀ ਗੱਲ ਤਾਂ ਇਹੀ ਆ ਗਈ ਵੀ ਸਾਨੂੰ ਥੋੜ੍ਹੀ ਬਹੁਤ ਆਪਣੀ ਸੋਚ ਜਿਹੜੀ ਹੈ ਉਹ ਬਦਲਣ ਦੀ ਲੋੜ ਆ, ਜਿਹੜੀ ਅਸੀਂ ਪੰਜਾਬ ਦੇ ਵਿੱਚੋਂ ਸਾਡੇ ਪਿਛਲੇ ਕਈ ਸਾਲਾਂ ਤੋਂ ਦਿਮਾਗ ਦੇ ਵਿੱਚ ਭਰੀ ਹੋਈ ਆ ਹੈਗੀ ਆ, ਉਹਨੂੰ ਇੱਥੇ ਆ ਕੇ ਜਾਂ ਇੰਡੀਆ ਦੇ ਵਿੱਚ ਵੀ ਹੁਣ ਫਿਲਹਾਲ ਚੇਂਜ ਕਰਨ ਦੀ ਜ਼ਰੂਰਤ ਹੈਗੀ ਆ, ਸਮਾਂ ਆ ਗਿਆ। ਦੇਖੋ ਬੱਚੇ ਉੱਥੇ ਵੀ ਪੜ੍ਹ ਲਿਖ ਗਏ ਨੇ, ਕੁੜੀਆਂ ਵੀ ਪੜ੍ਹ ਗਈਆਂ, ਮੁੰਡੇ ਵੀ ਪੜ੍ਹ ਗਏ, ਬੱਚਿਆਂ ਨੂੰ ਆਪਣੇ ਪੇਰੈਂਟਸ ਨੂੰ ਸਮਝ ਲੈਣਾ ਚਾਹੀਦਾ ਇੰਡੀਆ ਦੇ ਵਿੱਚ ਵੀ ਤੇ ਆਪਣੇ ਬੱਚਿਆਂ ਦੀ ਗੱਲ ਸੁਣਨ। ਔਰ ਕਈਆਂ ਨੇ ਉੱਥੇ ਮੈਂ ਦੇਖਿਆ ਲਵ ਮੈਰਿਜ ਕਰਵਾਈਆਂ ਨੇ, ਹਾਂਜੀ ਕਰਵਾਈਆਂ ਨੇ, ਤੇ ਇਹਦੇ ਵਿੱਚ ਹਰਜ ਵੀ ਕੋਈ ਨਹੀਂ ਹੈਗਾ, ਕਰਵਾਉਣਾ ਚਾਹੁੰਦੇ ਆ
ਪਰ ਕਈ ਸੂਬਿਆਂ ਦੇ ਵਿੱਚ ਜਾਤੀ ਜਿਹੜੀ ਜਾਤ ਅੜੀ ਹੋਈ ਹੈ ਹਰਿਆਣੇ ਚ ਤਾਂ ਬਹੁਤ ਜ਼ਿਆਦਾ। ਹਾਂਜੀ ਉਹ ਪੰਚਾਇਤਾਂ ਵਾਲੇ ਕਿਵੇਂ ਸਜ਼ਾ ਦਿੰਦੇ ਨੇ, ਕਿਉਂ ਵਾਸਤੇ ਸਜ਼ਾ ਦਿੰਦੇ ਆ, ਬਹੁਤ ਜ਼ਿਆਦਾ। ਬੱਚਿਆਂ ਦੀ ਆਪਣੀ ਕੋਈ ਜ਼ਿੰਦਗੀ ਹੈ ਨਹੀਂ ਗੀ। ਸਹੀ ਹੈ, ਬਿਲਕੁਲ। ਬੰਦਿਆਂ ਨੂੰ ਖੁੱਲ੍ਹਦਿਲ ਹੋਣਾ ਚਾਹੀਦਾ, ਬਿਲਕੁਲ, ਤੇ ਤਾਂ ਸਮਾਜ ਦੁਨੀਆ ਚ ਉੱਥੇ ਇੰਡੀਆ ਚ ਵੀ ਬਦਲ ਰਿਹਾ ਤੇ ਇੱਥੇ ਵੀ ਆ ਕੇ ਆਪਣੇ ਮਾਂ ਬਾਪ ਨੂੰ ਸੋਚ ਬਦਲਣੀ। ਮੈਨੂੰ ਇਹੀ ਲੱਗਦਾ ਇੱਦਾਂ ਸਗੋਂ ਜ਼ਿਆਦਾ ਨੁਕਸਾਨ ਹੀ ਆ, ਇੱਦਾਂ ਸਗੋਂ ਜ਼ਿਆਦਾ ਸੁਖੀ ਰਹਿ ਸਕਦੇ ਮਾਂ ਬਾਪ, ਵੀ ਬੱਚਿਆਂ ਦੀ ਖੁਸ਼ੀ 'ਚ ਖੁਸ਼ ਰਹਿਣ। ਠੀਕ ਹੈ ਭਾਈ, ਅੱਡ ਰਹਿਣ ਅੱਡ ਰਹਿ ਲਓ, ਨਾਲ ਰਹਿਣ ਨਾਲ ਰਹਿ ਲਓ। ਔਰ ਕਈ ਕਈ ਮਾਂ ਬਾਪ ਇਕੱਲੇ ਰਹਿੰਦੇ ਵੀ ਨੇ, ਉਹ ਕਹਿੰਦੇ ਵੀ ਚਲੋ ਤੁਹਾਡਾ ਦਿਲ ਕਰ, ਤੁਸੀਂ ਜਿੱਥੇ ਰਹੋ ਸੁਖੀ ਰਹੋ, ਪਰ ਸਾਡੇ ਨਾਲ ਮਿਲਦੇ ਵਰਤਦੇ ਰਹੋ। ਬਿਲਕੁਲ ਬਿਲਕੁਲ, ਚਲੋ ਬਹੁਤ ਮਿਹਰਬਾਨੀ ਜੀ, ਇਹ ਵੀ ਚੱਲਦਾ। ਹਾਂਜੀ, ਔਰ ਬਹੁਤ ਠੀਕ ਰਹਿੰਦੇ ਨੇ, ਮੈਂ ਬਹੁਤ ਬੰਦਿਆਂ ਨੂੰ ਜਾਣਦਾ ਇਸ ਤਰ੍ਹਾਂ ਦਿਆਂ ਨੂੰ। ਜੀ ਜੀ, ਚਲੋ ਮਿਹਰਬਾਨੀ ਧੀਰ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਥੈਂਕ ਯੂ, ਬਹੁਤ ਧੰਨਵਾਦ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਸਤਿ ਸੁੰਦਰ ਸਿੰਘ ਜੀ। ਹਾਂਜੀ, ਜਗਤਾਰ ਸਿੰਘ ਜੱਗੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਹਾਂਜੀ, ਕੀ ਰਿਪੋਰਟਾਂ ਨੇ? ਵਧੀਆ ਜੀ, ਕੀ ਰਿਪੋਰਟਾਂ ਨੇ ਜੀ? ਰਿਪੋਰਟਾਂ ਦੇ ਬਾਰੇ ਨੇ ਇੱਕ ਸਲਾਹ ਦੇਣੀ ਤੁਹਾਨੂੰ। ਹਾਂਜੀ, ਜਦੋਂ ਤੁਸੀਂ ਆਪਣਾ ਜਦੋਂ ਕਾਰੋਬਾਰ ਕਰ ਹਟਦੇ ਹੋ ਨੇ ਉਦੋਂ ਕਾਲਾਂ ਖੁੱਲਿਆ ਕਰੋ, ਨਾ ਫਿਰ ਸਾਨੂੰ ਬਹੁਤ ਟਾਈਮ ਨਾਲ ਵੇਟ ਕਰਨੀ ਪੈਂਦੀ ਆ। ਅੱਛਾ ਜੀ, ਹਾਂ, ਨਹੀਂ ਕਾਲਾਂ ਮੈਂ ਪਹਿਲੇ ਸੈਗਮੈਂਟ 'ਚ ਨਹੀਂ ਲੈਂਦਾ, ਤਾਂ ਪਤਾ ਦਰਸ਼ਕਾਂ ਨੂੰ, ਵੀ ਦੂਜੇ ਸੈਗਮੈਂਟ 'ਚ ਜੇ ਅਣਜਾਣ ਸਾਹਿਬ। ਅੱਛਾ, ਨਹੀਂ ਇਹ ਕਿਹੜਾ ਵੀ ਮੱਝ ਦਾ ਕੱਟਾ ਵੀ ਬੰਨਿਆ ਹੁੰਦਾ, ਤਾਂ ਫੋਨ ਤਾਂ ਮਤਲਬ ਫੋਨ ਤਾਂ ਇਹ 24 ਘੰਟੇ ਚੱਲਦਾ ਰਹਿੰਦਾ ਜੀ ਇਹ। ਚੱਕੋ, ਠੀਕ ਹੈ। ਅੱਛਾ, ਕੱਟ ਹੋ ਜੂ, ਕੱਟ ਹੋ, ਕੱਟ ਜਾਊਗਾ, ਠੀਕ ਹੈ, ਚਲੋ ਬਹੁਤ ਧਿਆਨ ਰੱਖਾਂਗੇ ਅੱਗੇ ਤੋਂ। ਅੱਜ ਫਿਰ ਤੂੰ ਆ ਜਾ ਸੀਗਾ, ਤੂੰ ਇੱਥੇ ਫਿਰ ਕੋਈ ਕੈਲੀਫੋਰਨੀਆ 'ਚ ਕਿਤੇ ਹੈਗੀ ਕੋਈ ਖਬਰ ਇਹਦੇ ਬਾਰੇ? ਅੱਗ ਲੱਗੀਆਂ ਇੱਧਰ ਬਹੁਤ। ਹਾਂਜੀ, ਲੱਗਦਾ ਅੱਜ ਫਿਰ ਨਾ ਬੱਦਲ, ਮੈਂ ਕਿਹਾ ਬੱਦਲ ਪਤਾ ਨਹੀਂ, ਪਰ ਮੌਸਮ ਠੀਕ ਹੈ, ਉੱਦਾਂ ਧੂੰਆਂ ਜਿਹਾ ਕਾਫੀ ਸੀ ਅੱਜ ਵੀ। ਹਾਂਜੀ, ਲੱਗੀਆਂ ਅੱਗਾਂ, ਮੈਂ ਵੀ ਟਾਲੀ ਨਿਕਲਿਆ 6 ਵਜੇ ਤਾਂ ਲਾਲ ਸੀ ਸੂਰਜ, ਵਾਲੇ ਨਿਆਣਿਆਂ ਨੂੰ ਪੁੱਛਿਆ ਤਾਂ ਕਹਿੰਦੇ ਇੱਧਰ ਅੱਗਾਂ ਲੱਗੀਆਂ ਵੀ ਏਰੀਏ ਤੋਂ ਪਰਲੇ ਪਾਸੇ ਨੂੰ ਕਿਤੇ। ਜੀ, ਅਤੇ ਕੀ ਵਿਚਾਰ ਨੇ ਸੁਰਿੰਦਰ ਸਿੰਘ ਜੀ ਬੱਚਿਆਂ ਦੀ? ਅਸੀਂ ਗੱਲ ਕਰਦੇ ਖਾਸ ਤੌਰ 'ਤੇ, ਚਲੋ ਹਰ ਇੱਕ ਦੀ ਸੋਚ ਆਪਣੀ ਆਪਣੀ ਹੁੰਦੀ ਆ, ਵਿਚਾਰ ਆਪਣੇ ਆਪਣੇ ਹੁੰਦੇ ਆ, ਵੀ ਇੱਕ ਤਾਂ ਕੁਝ ਇੱਕ ਲੋਕਾਂ ਦਾ ਵਿਚਾਰ ਸੀਗਾ ਕਿ ਕੋਰਟ ਮੈਰਿਜ ਦੇ ਵਿੱਚ ਮਾਂ ਬਾਪ ਦੀ ਹਾਜ਼ਰੀ ਜ਼ਰੂਰੀ ਹੋਣੀ ਚਾਹੀਦੀ, ਕਾਨੂੰਨ ਬਣਾਉਣਾ ਚਾਹੀਦਾ, ਜਿਹੜੇ ਨਿਆਣੇ ਘਰੋਂ ਭੱਜ ਕੇ ਵਿਆਹ ਕਰਾਉਂਦੇ, ਵੀ ਉਹ ਗੱਲ ਤਾਂ ਸਹੀ ਹੈ ਧੀਰ ਸਾਹਿਬ ਦੀ, ਵੀ ਜੇ ਹੁਣ ਭੱਜ ਕੇ ਕਰਾਇਆ ਤਾਂ ਫਿਰ ਹਾਜ਼ਰੀ ਕਾਹਦੀ ਰਹਿ ਗਈ। ਹਾਂਜੀ, ਬਿਲਕੁਲ ਜੀ, ਚਲੋ ਜਿੱਦਾਂ ਕੋਈ ਤਾਂ ਕਰੀ ਜਾਂਦੇ ਜੀ, ਪਰ ਜਿਹੜਾ ਨਾ ਆਪਾਂ ਖਿੱਚ ਕੇ ਆਪਣੇ ਵਿਰਸੇ ਨਾਲ ਜੋੜਦੇ, ਇਹ ਗੱਲ ਗਲਤ ਆ ਸਾਡੀ। ਸਾਡਾ ਵਿਰਸਾ ਬਹੁਤ ਉੱਚਾ ਸੀ, ਉਹਨੂੰ ਇਹਦੇ ਨਾਲ ਨਹੀਂ ਜੋੜਨਾ ਚਾਹੀਦਾ। ਜਿੱਦਾਂ ਨਵਾਂ ਜ਼ਮਾਨਾ ਚੱਲਦਾ ਉਹਨੂੰ ਚੱਲੀ ਜਾਂਦੇ, ਜੇ ਫਿਰ ਵਿਰਸਾ ਲਿਆ ਉਹਨੇ ਖਿੱਚ ਕੇ, ਫਿਰ ਕੱਟੜਵਾਦ ਹੋ ਜਾਂਦਾ ਇਹਨਾਂ ਕਾਰਨ ਜੀ, ਕੱਟੜਵਾਦ ਪੁਰਾਣਾ ਕਰਦੇ ਆ। ਅੱਛਾ ਜੀ, ਹੁਣ ਦੇਖੋ ਸਾਡੇ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਸਾਡਾ ਤਿਉਹਾਰ ਨਹੀਂ ਸੀ, ਇਹ ਮੁਗਲਾਂ ਦੇ ਰਾਜ ਵੇਲੇ ਮੁਗਲ ਇਸ ਮਹੀਨੇ ਆ ਕੇ ਕੁੜੀਆਂ ਦੀਆਂ ਗਿੱਧੇ ਟੀਮਾਂ ਕਰਾਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਆ ਕੇ, ਤੇ ਫਿਰ ਉੱਥੋਂ ਕੁੜੀਆਂ ਛਾਂਟ ਕੇ ਚੱਕ ਕੇ ਲਿਜਾਂਦੇ ਹੁੰਦੇ ਸੀ ਉਹ। ਅੱਛਾ ਜੀ, ਉਹਨੂੰ ਚੰਗੀ ਜਿਹੜੀ ਉਹਨੂੰ ਚੰਗੀ ਲੱਗਦੀ ਸੀ। ਅੱਛਾ ਜੀ, ਮਗਰੋਂ ਫਿਰ ਤਿਉਹਾਰ ਬਣ ਗਿਆ, ਫਿਰ ਉਹਨੀ ਤਾਂ ਉਹ ਵਿਆਹੀ ਲੜਕੀ ਨੂੰ ਨਹੀਂ ਚੱਕਦੇ, ਤਦੇ ਆਪਣੇ ਫਿਰ ਨਿੱਕੇ ਨਿੱਕੇ ਨਿਆਣੇ ਵਿਆਹਣ ਲੱਗ ਪਏ ਸੀ, ਭਾਈ ਜਿਹੜੀ ਵਿਆਹੀ ਲੜਕੀ ਸੀ ਉਹਨੂੰ ਨਹੀਂ ਚੱਕਦੇ, ਫਿਰ ਮਗਰੋਂ ਆਪਣੇ ਤਿਉਹਾਰ ਵੀ ਇਹ ਬਣ ਗਿਆ ਵੀ ਵਿਆਹੀਆਂ ਕੁੜੀਆਂ ਦੀਆਂ ਤੀਆਂ ਲੱਗਦੀਆਂ ਹੁੰਦੀਆਂ, ਕੁਆਰੀਆਂ ਤੀਆਂ 'ਚ ਨਹੀਂ। ਤਿਉਹਾਰ ਤਾਂ ਇੱਕ ਖੈਰ ਮੇਰੇ ਖਿਆਲ ਇਸ ਪੱਖੋਂ ਬਣਿਆ ਹੋਏਗਾ ਇਹ, ਕਿ ਸਹੁਰੇ ਘਰ ਤੋਂ ਆ ਨਹੀਂ ਹੁੰਦਾ ਸੀਗਾ ਕੰਮਾਂ ਕਾਰਾਂ 'ਚੋਂ ਕੁੜੀਆਂ ਕੋਲੋਂ, ਬਾਹਲੀਆਂ ਕੋਲੋਂ, ਤਾਂ ਫਿਰ ਉਹ ਇੱਕ ਮਹੀਨਾ ਹੀ ਐਸਾ ਰੱਖਤਾ ਉਹਨਾਂ ਨੇ ਵੀ ਭਾਈ ਸੱਸ ਦੇ ਨਹੀਂ ਮੱਥੇ ਲੱਗਣਾ, ਇਹੋ ਜਿਹੀ ਸ਼ਾਇਦ ਕੋਈ ਧਾਰਨਾ ਹੈਗੀ ਆ ਵੀ ਸੌਣ ਦੇ ਮਹੀਨੇ ਤੋਂ। ਇਹ ਬਾਅਦ 'ਚ, ਇਹ ਬਾਅਦ 'ਚ ਦੀਆਂ ਗੱਲਾਂ ਬਣਾਈਆਂ, ਪਰ ਇਹ ਪਹਿਲਾਂ ਜਦੋਂ ਸ਼ੁਰੂ ਹੋਈਆਂ ਉਦੋਂ ਇਹ ਮੁਗਲ ਰਾਜ ਵੇਲੇ ਹੋਈਆਂ ਸੀ, ਉਹ ਇਹ ਮੁਗਲ ਰਾਜ ਇਹ ਕੰਮ ਕਰਦੇ ਹੁੰਦੇ ਸੀ, ਕੁੜੀਆਂ ਚੱਕਣ ਲਈ ਉਹ ਛਾਂਟਦੇ ਹੁੰਦੇ ਕੁੜੀਆਂ ਜਿੱਦਾਂ। ਅੱਛਾ ਜੀ, ਅੱਛਾ। ਤੇ ਉਸ ਵੇਲੇ ਕੋਈ ਬੋਲ ਬਾਲਾ ਤਾਂ ਅਸੀਂ ਨੇ ਚੱਕ ਕੇ ਲੈ ਜਾਂਦੇ ਸੀ, ਕੋਈ ਕਹਿੰਦੀ ਸੁਣਵਾਈ ਤਾਂ ਹੈ ਹੀ ਨਾ ਸੀ ਨਾ ਉਸ ਵੇਲੇ, ਅਨ ਨਹਿਰ ਸਿੰਘ ਕੋਹਰਾ ਦਾ ਕਾਨੂੰਨ ਸੀਗੇ ਉਸ ਵੇਲੇ ਜੀ। ਤੇ ਇਹ ਫਿਰ ਬਣਨ ਦੇ ਬਾਰੇ ਤਿਆਰ ਵੇ ਇੱਥੇ, ਹੁਣ ਸਾਡੇ ਬੱਚਿਆਂ ਦਾ ਦੇਖੋ, ਹੁਣ ਬੱਚੇ ਜੇ ਸਾਡੇ ਗੁਰੂ ਮਹਾਰਾਜ ਕਹਿੰਦੇ ਤੇਰਾ ਇੱਥੇ ਕੋਈ ਨਹੀਂ ਹੈ, ਤੇਰੇ ਦੁਸ਼ਮਣ ਆ ਜਿਹੜੇ ਤੇਰੇ ਬੱਚੇ ਆ, ਇਹਨਾਂ ਨੂੰ ਜੇ ਤੁਸੀਂ ਨਿਤਾਰ ਕੇ ਦੇਖੋਗੇ ਨਾ, ਤੇ ਇਹਨਾਂ ਨੂੰ ਪਾਲਣਾ ਪੋਸਣਾ ਤੇਰੀ ਜ਼ਿੰਮੇਵਾਰੀ ਲਈ ਪਰਮਾਤਮਾ ਨੇ, ਉਹਨਾਂ ਨੂੰ ਪਾਲਦੇ ਪੋਸਦੇ ਵਧੀਆ ਕਰ ਦੇ, ਤੇ ਮਰਨਾ ਇਹਨਾਂ ਦੀ ਖਾਤਰ, ਐਵੇਂ ਫਸਿਆ ਨਾ ਰਹਿ, ਆਪਣਾ ਕੰਮ ਕਰ, ਜਿਹੜੇ ਕੰਮ ਕਰਨ ਆਇਆ ਤੂੰ ਜੀ, ਚੰਗੇ ਕੰਮ ਕਰ, ਸੇਵਾ ਕਰ ਲੋਕਾਂ ਦੀ, ਕਮਿਊਨਿਟੀ ਸੇਵਾ ਕਰ, ਆਪਣੇ ਬੱਚਿਆਂ 'ਚ ਫਸਿਆ ਰਹਿੰਦਾ। ਸੋ ਇਹ ਬੱਚੇ ਹੁਣ ਅੱਜ ਕੱਲ੍ਹ ਦੇਖੋ ਤੁਸੀਂ ਕਿੰਨਾ ਮਾਂ ਪਿਓ ਟੁੱਟ ਟੁੱਟ ਮਰਦੇ ਆ, ਕੋਈ ਜਾਇਦਾਦਾਂ ਨੂੰ ਕਹਿੰਦਾ ਮੇਰੀਆਂ ਸਾਂਭਦੇ ਨਹੀਂ, ਕੋਈ ਪਿੱਛੇ ਰੋਲਦੀਆਂ ਫਿਰਦੇ, ਕਿਤੇ ਉਹ ਕਹਿੰਦੇ ਸਾਨੂੰ ਨੋ ਕੇ ਅਸੀਂ ਆਪਣਾ ਕੰਮ, ਤੂੰ ਅਸੀਂ ਆਪਣਾ ਕਰਨਾ ਹੈ ਨਾ। ਬਿਲਕੁਲ ਬਿਲਕੁਲ, ਤੇ ਬੱਚਿਆਂ ਦੇ ਹੁਣ ਇਹ ਨਹੀਂ ਮੰਨਣਾ ਨਹੀਂ ਜੀ, ਕਿਉਂਕਿ ਇੱਥੇ ਦੇ ਲਾ ਕਾਨੂੰਨ ਆ। ਬਾਕੀ ਮੈਂ ਤਾਂ ਕਹਿੰਦਾ ਇਹਨਾਂ ਦੀ ਜਿਹੜੀ ਹੈ ਅੰਗਰੇਜ਼ ਗੋਰਿਆਂ ਦੀ ਪਾਲਿਸੀ ਸਾਡੇ ਨਾਲੋਂ ਵਧੀਆ ਵੀ, 18 ਸਾਲ ਦਾ ਫਿਰ ਚੱਲ ਭਾਈ ਆਪਣਾ ਕੰਮ ਕਰ, ਅਸੀਂ ਐਵੇਂ ਘੁਰ ਘੁਰ ਮਰੀ ਜਾਂਦੇ ਹਾਂ। ਉਹ ਇੱਕ ਪਾਸਾ ਹੋ ਗਿਆ ਨਾ, ਮੱਛੀ ਵਾਲਾ ਪ੍ਰੇਮ ਹੋ ਗਿਆ ਵੀ ਮੱਛੀ ਨੂੰ ਪਾਣੀ ਤੋਂ ਬਿਨਾਂ ਮੱਛੀ ਮਰ ਜਾਂਦੀ, ਪਾਣੀ ਕਹਿੰਦਾ ਮੈਨੂੰ ਕੀ, ਮੇਰੇ 'ਚ ਰਹਿਣਾ, ਮੇਰੇ 'ਚ ਰਹਿਣਾ, ਬਾਹਰ ਜਾਣਾ ਬਾਹਰ ਵਾਲਾ, ਮੈਨੂੰ ਕੀ, ਉਹ ਨਿਆਣਿਆਂ ਦਾ ਇਹ ਕੰਮ ਹੋ ਗਿਆ। ਉਹ ਕਹਿੰਦੇ ਸਾਨੂੰ ਕੀ, ਤੁਸੀਂ ਸਾਡੇ ਨਾਲ ਰਹਿਣਾ ਰਹਿ ਲਓ, ਨਹੀਂ ਆਪਣਾ ਕੰਮ ਕਰੋ, ਅਸੀਂ ਆਪਣਾ
ਬਦਲ ਗਿਆ ਕਾਫੀ ਕੁਛ। ਹਾਂਜੀ ਹਾਂ, ਬਾਕੀ ਜਿਹੜਾ ਹੁਣ ਤੁਸੀਂ ਚਲੋ ਬਹੁਤ ਕੋਸ਼ਿਸ਼ ਵਧੀਆ ਕਰ ਰਹੇ ਆ, ਜਿਹੜਾ ਤੁਸੀਂ ਮੇਲੇ ਮੂਲੇ ਲਾ ਰਹੇ ਆ ਜਾਂ ਹੋਰ ਕੋਈ ਪੁਰਾਣੀਆਂ ਚੀਜ਼ਾਂ ਦਿਖਾ ਰਹੇ, ਪਰ ਇਹ ਨਾ ਐਵੇਂ ਜੱਗੀ ਜੀ ਟਾਈਮ ਦੀ ਟਾਈਮ ਰਹਿ ਗਿਆ, ਇਹ ਸਾਡੇ ਚ ਬਸਦੀਆਂ ਨੇ ਚੀਜ਼ਾਂ, ਉਹ ਚੀਜ਼ ਜਿਹੜੀ ਬਸੀ ਹੁੰਦੀ ਨਾ ਅੰਦਰ ਉਹ ਨਿਕਲਣੀ ਔਖੀ ਹੁੰਦੀ ਹੈ। ਦੇਖੋ ਜੀ, ਵਿਆਹਾਂ ਦੇ ਵਿੱਚ ਵੀ ਹੁਣ ਟਾਈਮ ਲੱਗਦਾ, ਟਾਈਮ ਦਾ ਟਾਈਮ ਹੀ ਫਾਰਮੈਲਿਟੀਜ਼, ਹੁਣ ਅਸੀਂ ਬੇਸ਼ੱਕ ਤੀਆਂ ਦੇਖਦੇ ਹਾਂ ਲੇਡੀਜ਼ ਕਰਦੀਆਂ ਨੇ, ਪਰ ਉਹ ਇੱਕ ਜਿਹੜਾ ਇੱਕ ਘੰਟੇ ਦੋ ਘੰਟੇ ਦਾ ਮਨੋਰੰਜਨ ਹੈਗਾ ਵੀ ਠੀਕ ਆ, ਉਦੋਂ ਬਾਅਦ ਫਿਰ ਬਾਕੀ ਜਿਹੜੇ ਅਸਲ ਚੀਜ਼ਾਂ ਹੁੰਦੀਆਂ ਸੀ ਉਦੋਂ ਉਹ ਚੀਜ਼ਾਂ ਤਾਂ ਖੈਰ ਨਹੀਂ ਹੈਗੀਆਂ ਹੁਣ, ਪਰ ਫਿਰ ਵੀ ਇੰਨੀ ਬਹੁਤ ਹੈ ਜੀ ਜੀ ਜੀ। ਕਹਿੰਦੇ ਨਕਲੀ ਖੂਹ ਨਾਲ ਅਸਲ ਪੰਜਾਬਣ ਫੋਟੋ ਹੁਣ ਖਿਚਵਾਵੇ, ਨਕਲੀ ਖੂਹ ਨਾਲ ਅਸਲ ਪੰਜਾਬਣ ਫੋਟੋ ਹੁਣ ਖਿਚਵਾਵੇ, ਚਰਖਾ ਵੀ ਤਾਂ ਕੰਮ ਨਹੀਂ ਕਰਦਾ ਪੋਜ ਹੀ ਉਂਝ ਬਣਾਵੇ, ਦਿਲ ਦੇ ਰਾਜ ਛੁਪੇ ਜੇ ਅੰਦਰ ਨਾਲ ਬਾਹਦਿਆਂ ਖੋਲੇ, ਲੱਗਦਾ ਨੀ ਹੁਣ ਉਹੀ ਬਬੀਹਾ ਫੇਰ ਕਦੇ ਵੀ ਬੋਲੇ, ਗਿੱਟਿਆਂ ਤੱਕ ਕਦੇ ਪਾ ਲੈਂਦੀ ਏ ਗੁੱਤ ਦੇ ਨਾਲ ਪਰਾਂਦੀ, ਅਗਲੇ ਦਿਨ ਫਿਰ ਵੇਖੀ ਕੰਮ ਤੇ ਜੀਨ ਪਹਿਨ ਕੇ ਜਾਂਦੀ, ਆਪ ਵਿਚਾਰੀ ਹੋਈ ਪਰਦੇਸਣ ਤੇ ਹੋਏ ਪਰਦੇਸੀ ਢੋਲੇ, ਤੀਆਂ ਦੇ ਵਿੱਚ ਨਕਲੀ ਪੀਂਘ ਤੇ ਫਿਰੇ ਹਲਾਰੇ ਲੈਂਦੀ, ਫਿੱਕੀ ਫਿੱਕੀ ਪੈ ਜਾਂਦੀ ਏ ਚੌਂਕ ਦਿਨਾਂ ਵਿੱਚ ਮਹਿੰਦੀ, ਟਿੱਕਾ ਨੱਥ ਝੁਮਕੇ ਤੇ ਗਾਨੀ ਪਾ ਕੇ ਚਿੱਤ ਵੀ ਡੋਲੇ, ਨਾ ਹੀ ਪਹਿਣ ਧਮਾਲਾਂ ਉੱਡਦੀ ਨਾ ਸੂਹੀ ਫੁਲਕਾਰੀ, ਨਾ ਕਿੱਕਲੀ ਨਾ ਪਿੜ ਗਿੱਧੇ ਦਾ ਨਾ ਵੱਜਦੀ ਕਲਕਾਰੀ, ਕਿੱਥੇ ਭੌਰੇ ਉੱਗਦੇ ਵੇਖੇ ਮਸਰ ਬੀਜ ਕੇ ਛੋਲੇ, ਕਿੱਥੇ ਭੌਰੇ ਉੱਗਦੇ ਵੇਖੇ ਮਸਰ ਬੀਜ ਕੇ ਛੋਲੇ, ਲੱਗਦਾ ਨਹੀਂ ਹੁਣ ਉਹੀ ਬਬੀਹਾ ਬੋਲੇ ਕਦੇ, ਜੱਗੀ ਜੀ ਲੱਗਦਾ ਨਹੀਂ ਹੁਣ ਉਹੀ ਪੁਰਾਣਾ ਬਬੀਹਾ ਕਦੇ ਬੋਲੇ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਨਾਲ ਨਾਲ ਬ੍ਰੇਕ ਜਿਹੜੀ ਹੈ ਕਾਫੀ ਅੱਗੇ ਲੰਘੀ ਆ, ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਆਪਾਂ ਕੱਲ੍ਹ ਸਿਲਸਿਲਾ ਇਸ ਦਾ ਜਾਰੀ ਰੱਖਾਂਗੇ, ਤੁਹਾਡੇ ਵਿਚਾਰ ਜਿਹੜੇ ਹੈਗੇ ਨੇ ਉਹ ਤੁਸੀਂ ਪੇਸ਼ ਕਰ ਸਕਦੇ ਹੋ, ਇਹ ਸਾਨੂੰ ਵਿਸ਼ਾ ਤੁਹਾਡੇ ਤੋਂ ਹੀ ਮਿਲਿਆ, ਪੰਜਾਬੀਆਂ ਤੋਂ ਹੀ ਮਿਲਿਆ, ਸੋ ਇਹਦੇ 'ਤੇ ਗੱਲ ਬ੍ਰੇਕ ਤੋਂ ਬਾਅਦ ਫਿਰ ਕਰਾਂਗੇ। ਫਿਲਹਾਲ ਇੱਕ ਬ੍ਰੇਕ ਜਿਹੜੀ ਹੈਗੀ ਆ ਉਹ ਲੈਣੀ ਪੈਣੀ ਹੈ, ਤੁਸੀਂ ਦੇਖਦੇ ਰਹੋ ਜਸ ਪੰਜਾਬੀ। ਕੱਲ੍ਹਾਂ ਵਾਲੇ ਪਾਸੇ ਚੱਲਦੇ ਫਟਾਫਟ ਅਤੇ ਨਾਲ ਨਾਲ ਜਾਣਦੇ ਤੁਹਾਡੇ ਵਿਚਾਰ ਕੀ ਨੇ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੱਗੀ ਜੀ, ਮੈਂ ਗੁਰਦੇਵ ਢੀਂਡਸਾ ਜੀ। ਢੀਂਡਸਾ ਸਾਹਿਬ ਸਵਾਗਤ ਹੈ ਜੀ, ਹਾਂਜੀ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਜੱਗੀ ਜੀ, ਗੱਲ ਕਰ ਰਹੇ ਸੀ ਆਪਣੇ ਢੀਂਡ ਸਾਹਿਬ ਹੁਣ ਕਨੇਡਾ ਤੋਂ, ਜਿੱਦਾਂ ਉਹ ਕਹਿੰਦੇ ਸੀਗੇ ਬਈ ਇੰਡੀਆ 'ਚ ਵੀ ਚੇਂਜ ਹੋਣ ਦੀ ਲੋੜ ਆ। ਹਾਂਜੀ, ਉੱਥੇ ਇੱਕ ਜਨਰੇਸ਼ਨ ਤਕਰੀਬਨ ਪਿੱਛੇ ਆਪਣੇ ਇੰਡੀਆ, ਹੁਣ ਇੱਥੇ ਦੇਖ ਲਓ ਕਨੇਡਾ, ਅਮਰੀਕਾ, ਇੰਗਲੈਂਡ ਲਾ ਲਓ, ਇੱਧਰ ਬਾਹਰ ਆਸਟ੍ਰੇਲੀਆ, ਆਪਣੇ ਜਿਹੜੀ ਕਮਿਊਨਿਟੀ ਇੰਡੀਅਨ ਚੇਂਜ ਹੋ ਗਈ ਹੈ, ਬੱਚਿਆਂ ਦਾ ਕਹਿਣਾ ਮੰਨਣ ਲੱਗ ਗਈ ਹੈ, ਆਪਣੇ ਕਿਸਮ ਦੇ ਚੁੱਪ ਹੀ ਕਰ ਗਏ ਨੇ ਇੱਥੇ ਪੇਰੈਂਟ ਹਨ। ਉਹਦਾ ਕੀ ਕਾਰਨ ਹੈ ਜੀ, ਉਹਦਾ ਕੀ ਕਾਰਨ ਜਿਹੜਾ ਅਸੀਂ ਕਹਿੰਦੇ ਚੁੱਪ ਕਰ ਗਏ? ਮੈਂ ਵੀ ਦੇਖਿਆ ਬਹੁਤ ਜਗ੍ਹਾ ਚੁੱਪ, ਇਹ ਆ ਜੀ ਕਰ ਗਏ, ਤੁਹਾਡੇ ਸਾਹਮਣੇ ਹੀ ਆ, ਬੱਚੇ ਬਾਹਰ ਪੜ੍ਹਦੇ ਆ, ਬਾਹਰ ਜਾਂਦੇ ਆ, ਉਹ ਬਾਹਰ ਜਾਣਾ ਚਾਹੁੰਦੇ ਆ, ਆਪਾਂ ਨੂੰ ਰੋਕ ਵੀ ਨਹੀਂ ਸਕਦੇ, ਨਹੀਂ ਤਾਂ ਘਰ 'ਚ ਕੋਈ ਟਰਬਲ ਹੋਣੀ ਸ਼ੁਰੂ ਹੋ ਜਾਂਦੀ ਆ, ਅਤੇ ਆਪਣੇ ਬਾਹਰਲੇ ਮੁਲਕ 'ਚ ਰਹਿੰਦੇ ਆ, ਇਹ ਬਾਹਰਲੇ ਮੁਲਕ ਦਾ ਅਸਰ ਕਰ ਗਿਆ ਆਪਣੇ 'ਤੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਾਹਿਬ, ਆਪਾਂ ਤਾਂ ਇਹਨੂੰ ਐਕਸੈਪਟ ਕਰਨ ਲੱਗ ਗਏ ਹਾਂ, ਮਤਲਬ ਇਹ ਸਮੇਂ ਦੀ ਜ਼ਰੂਰਤ ਬਣ ਗਈ ਜੀ, ਵੀ ਐਕਸੈਪਟ ਕਰਨਾ ਪਏਗਾ ਤਾਂ ਹੀ ਕੰਮ ਸੂਤ ਆਏਗਾ। ਹਾਂਜੀ ਬਿਲਕੁਲ, ਐਕਸੈਪਟ ਹਾਂਜੀ ਕਰ ਰਹੇ ਹਾਂ, ਕੀ ਕਰੀਏ, ਇਹਦੇ ਤਾਂ ਘਰ 'ਚ ਤੁਹਾਨੂੰ ਪਤਾ ਹੀ ਹੈ ਬੱਚੇ ਅੱਜ ਕੱਲ੍ਹ ਕਿਸ ਤਰ੍ਹਾਂ ਇੱਥੇ, ਅਤੇ ਉਹ ਫਿਰ ਦੂਸਰੇ ਆ ਗਏ ਆਪਣੇ ਇੰਡੀਆ ਦੇ ਵਿੱਚ, ਆਪਣੇ ਕਲਚਰ ਦੇ ਵਿੱਚ ਲੋਕਾਂ ਦੇ ਤਾਨੇ ਮਿਹਣੇ, ਕੋਈ ਇੱਦਾਂ ਦੇ ਇੱਜ਼ਤ ਤੋਂ ਇਹਨਾਂ ਚੀਜ਼ਾਂ ਦੀ ਅੱਜ ਖੁੱਲ੍ਹ ਨਹੀਂ ਹੈ, ਇਸ ਕਰਕੇ ਕੋਈ ਇੱਕ ਜਨਰੇਸ਼ਨ ਪਿੱਛੇ ਆ। ਜੀ ਜੀ ਜੀ, ਹੁਣ ਤੁਹਾਨੂੰ ਮੈਂ ਗੱਲ ਦੱਸਦਾ ਕਿ ਹੁਣ ਦੇਖੋ ਬੰਬੇ ਆ, ਕਿੰਨਾ ਮਾਡਰਨ ਸ਼ਹਿਰ ਆ ਇੰਡੀਆ ਦਾ, ਉੱਥੇ ਆਪਣੇ ਮੈਂ ਉੱਥੇ ਜੀ ਅੱਜ 13-14 ਸਾਲ ਪਹਿਲਾਂ ਬੰਬੇ ਗਏ ਸੀ, ਕੋਈ ਗਰੁੱਪ ਹੀ ਸਾਡਾ ਗਿਆ ਸੀ। ਅੱਛਾ ਜੀ, ਉੱਥੇ ਅਸੀਂ ਇੱਕ ਏਰੀਆ ਜੀ ਲਿਟਲ ਕਸ਼ਮੀਰ ਕਹਿੰਦੇ, ਬੜੀ ਉਚਾਈ 'ਤੇ ਇੱਕ ਪਾਰਕ ਜਿਹੀ ਆ। ਅੱਛਾ ਜੀ, ਅੱਛਾ, ਉਹ ਉੱਥੇ ਕੀ ਹੁੰਦਾ ਜੀ, ਉੱਥੇ ਕੁੜੀਆਂ ਮੁੰਡੇ ਜੀ ਇੱਥੇ ਕਪਲ ਇਕੱਠੇ ਹੁੰਦੇ ਆ, ਫਨ ਕਰਦੇ ਆ, ਤਾਂ ਅਸੀਂ ਉੱਥੇ ਚਲੇ ਗਏ ਤਾਂ ਬੜੀ ਉਚਾਈ 'ਤੇ ਆ, ਅਤੇ ਮੇਰੇ ਕੋਲ ਕੈਮਰੇ ਆ ਸੀ, ਮੈਂ ਉੱਥੇ ਆਪਣੀ ਸੀਨਰੀ ਲੈਣ ਲੱਗ ਪਿਆ ਬੜਾ, ਕਿਉਂਕਿ ਬੰਬੇ ਸ਼ਹਿਰ ਵੀ ਦੂਰ ਤੱਕ ਪਰ ਦੀਦਾ ਸੀਗਾ ਜੀ, ਉੱਥੇ ਲੈਂਡਸਕੇਪ ਇਸ ਤਰ੍ਹਾਂ ਦੀ ਕੀਤੀ ਹੋਈ ਆ ਪਾਰਕ ਦੇ ਵਿੱਚ, ਉਹ ਝਾੜੀਆਂ ਹੀ ਬਣਾਈਆਂ ਹੋਈਆਂ, ਉੱਥੇ ਕੀ ਸੀ ਮੈਂ ਵੇਖਿਆ ਜਦੋਂ ਕੈਮਰਾ ਘੁਮਾਉਣ ਲੱਗਾ, ਉੱਥੇ ਕੁੜੀ ਮੁੰਡਾ ਇੱਕ ਝਾੜੀ 'ਚ ਲੁਕਿਆ ਬੈਠੇ ਆ, ਕੋਈ ਕਿਤੇ ਲੁਕਿਆ ਬੈਠਾ, ਤਾਂ ਮੈਂ ਤਾਂ ਵੈਸੇ ਸੀਨ ਬਣਾ ਰਿਹਾ ਸੀ ਸ਼ਹਿਰ ਦੀ ਸੀਨਰੀ ਦਾ, ਉਹ ਡਰ ਕੇ ਜਿਉਂ ਭੱਜਣ ਜਿਉਂ ਦੌੜ ਲੱਗਣ, ਵੀ ਪਤਾ ਨਹੀਂ ਕੌਣ ਆ ਗਿਆ, ਮੈਂ ਸਾਡੀਆਂ ਮੂਵੀਆਂ ਬਣਾਉਣ ਲੱਗਾ। ਦੇਖੋ ਭਾਈ ਦੁਨੀਆਂ ਚੱਲਦੇ, ਇੰਡੀਆ ਦੇ ਵਿੱਚ ਇਹ ਕਲਚਰ ਜਿਹੜਾ ਹੈਗਾ ਜੀ, ਇਹ ਮਤਲਬ ਕਿ ਇੱਥੋਂ ਤੱਕ ਹੋਇਆ ਸੀਗਾ, ਪੁਲਿਸ ਵਾਲਿਆਂ ਨੇ ਕੋਈ ਭੈਣ ਭਰਾ ਵੀ ਜਾਂਦੇ ਸੀ ਮੋਟਰਸਾਈਕਲ 'ਤੇ, ਤਾਂ ਉਹਨਾਂ ਨੂੰ ਵੀ ਫੜ ਕੇ ਉਹ ਸਮਝਦੇ ਸੀ ਵੀ ਇਹ ਗਲਤੀ ਨੇ। ਦੇਖ ਲਓ, ਦੇਖ ਲਓ ਨਾ ਤੁਸੀਂ ਵੀ ਕਿੰਨਾ ਪਿੱਛੇ ਇੰਡੀਆ ਇਸ ਗੱਲ ਤੋਂ, ਸੋਚ ਬਦਲਣ ਦੀ ਲੋੜ ਹੈ ਜੀ।
ਸੋਚਵਾਦੀ ਲੋੜ ਆ ਤੇ ਇੱਕ ਇੱਕ ਮੈਂ ਤਾਂ ਜਨਰੇਸ਼ਨ ਪਿੱਛੇ ਹੈਗਾ ਬਾਕੀ ਅੱਜ ਤੁਸੀਂ ਆ ਜਿਹੜੀ ਆ ਜਿਹੜੀ ਕਹਿੰਦੇ ਕੋਰਟ ਮੈਰਿਜ ਵਿੱਚ ਹੁੰਦੇ ਆ ਤੇ ਇਹਦੇ ਵਿੱਚ ਵੀ ਤੁਹਾਨੂੰ ਬਿਟਨੈਸ ਚਾਹੁੰਦੇ ਆ ਦੋ ਤੁਹਾਡੇ ਵੀ ਜਦੋਂ ਸਾਈਨ ਕਰਦੇ ਆ ਫਿਰ ਫਿਰ ਮੇਰਾ ਰਜਿਸਟਰ ਮੈਰਿਜ ਉੱਥੇ ਇੰਗਲੈਂਡ 'ਚ ਹੋਇਆ ਸੀਗਾ ਜੀ ਉੱਥੇ ਤਾਂ ਦੋ ਬਿਟਨੈਸ ਉਹਨਾਂ ਨੇ ਦੇਖੇ ਸੀਗੇ ਵੀ ਉਹਨੂੰ ਸਾਈਨ ਕਰਨ ਮਿਹਰਬਾਨੀ ਜੀ ਢਿੰਡਸਾ ਸਾਹਿਬ ਬਹੁਤ ਤੁਹਾਡਾ ਧੰਨਵਾਦ ਜੀ ਕਾਲ ਕਰਨ ਵਾਸਤੇ ਬਹੁਤ ਮਿਹਰਬਾਨੀ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਆਪਣਾ ਸਰਦਾਰ ਸੰਦਰ ਸਾਹਿਬ ਗੁਰਦੀਪ ਸਿੰਘ ਜੀ ਸੰਦਰ ਸਾਹਿਬ ਹਾਂਜੀ ਜੱਗੀ ਸਾਹਿਬ ਜੀ ਮੇਨ ਮੁੱਖ ਇਹਦਾ ਕਾਰਨ ਹੈਗਾ ਪੇਰੈਂਟਸ ਦਾ ਸੈਲਫਿਸ਼ ਹੋਣਾ ਪੇਰੈਂਟਸ ਦਾ ਸੈਲਫਿਸ਼ ਨਹੀਂ ਪੇਰੈਂਟਸ ਜਿਹੜੇ ਇਮੋਸ਼ਨਲੀ ਸੈਲਫਿਸ਼ ਹੋਣਾ ਟੁੱਪੇ ਹੁੰਦੇ ਆ ਉਹਨਾਂ ਨੂੰ ਇਹ ਸਭ ਤੋਂ ਵੱਡਾ ਡਰ ਹੁੰਦਾ ਜੇ ਅਸੀਂ ਬਜ਼ੁਰਗ ਹੋ ਗਏ ਹਾਏ ਸਾਨੂੰ ਕੌਣ ਦੇਖੂ ਜਾਂ ਜੇ ਮੁੰਡਾ ਵੱਡਾ ਉਹਨੇ ਵਿਆਹ ਕਰਾ ਕੇ ਅਲੱਗ ਹੋ ਗਿਆ ਤਾਂ ਉਹਦੀ ਭੈਣ ਜੇ ਰਹਿੰਦੀ ਆ ਫਿਰ ਇਹਦਾ ਕੀ ਹੋਊ ਇਹ ਨਿੱਕੀ ਆ ਇਹ ਸਾਰੀ ਚੀਜ਼ਾਂ ਜ਼ਿਆਦਾ ਆ ਅਸੀਂ ਜਿਹੜੇ ਬਜ਼ੁਰਗ ਆ ਅਸੀਂ ਇੰਡੀਪੈਂਡੈਂਟ ਨਹੀਂ ਆਪਣੇ ਆਪ ਨੂੰ ਕੀਤਾ ਅਸੀਂ ਬੱਚਿਆਂ ਦੇ ਉੱਤੇ ਖੁਦ ਡਿਪੈਂਡੈਂਟ ਆ ਔਰ ਸਮਾਜ ਕੀ ਸਭ ਤੋਂ ਵੱਡਾ ਰੋਗ ਕਿਆ ਕਹੇਗੇ ਲੋਕ ਇਹ ਸਾਡੇ ਸਮਾਜ ਦੇ ਵਿੱਚ ਬਹੁਤ ਬੁਰੀ ਆਦਤ ਹੈ ਹਾਏ ਲੋਕ ਕੀ ਕਹਿਣਗੇ ਮੁੰਡਾ ਵਿਆਹ ਕਰਾਏ ਸੀ ਜੁਦਾ ਹੋ ਗਿਆ ਬਾਕੀ ਅਸੀਂ ਦੇਖੋ ਬੱਚਿਆਂ ਦੇ ਨਾਲ ਇਨਵੋਲਵ ਕਿੰਨੇ ਰਹਿੰਦੇ ਹਾਂ ਤੁਸੀਂ ਦੇਖੋ ਮਾਂ ਬਾਪ ਕਿੰਨੇ ਗਾਰਡਨਿੰਗ ਕਰਨਗੇ ਆਪ ਹੀ ਮਰੀ ਜਾਣਗੇ ਆਪ ਹੀ ਘਾਹ ਕੱਟਣਗੇ ਰਸੋਈ ਚ ਆਪ ਹੀ ਲੇਡੀਜ਼ ਕਰੀ ਬੱਚੀ ਆ ਬੱਚੀ ਹੁਣ ਤੇਰੇ ਡੈਡੀ ਬਹਿ ਗਏ ਇਹਨਾਂ ਸਾਰਿਆਂ ਨੂੰ ਪਾਣੀ ਵਰਤਾ ਇਹਨਾਂ ਨੂੰ ਛੋਟੇ ਛੋਟੇ ਕੰਮਾਂ ਤੋਂ ਲਾਓ ਨਾ ਲਾਉਣੇ ਪੈਣੇ ਆ ਬੱਚੇ ਤੁਹਾਡੇ ਨਾਲ ਇੱਕ ਤਾਂ ਖੁਸ਼ ਵੀ ਰਹਿਣਗੇ ਇੱਕ ਮਾਂ ਬਾਪ ਦੇ ਨਾਲ ਜੁੜੇ ਰਹਿਣਗੇ ਅਸੀਂ ਜਦੋਂ ਬੱਚੇ ਸੀ ਅਸੀਂ ਪੱਠੇ ਵੀ ਲਿਆਉਣੇ ਦਾਦਾ ਜੀ ਨਾਲ ਸਾਰਾ ਕੰਮ ਕਰਾਉਣਾ ਇਨਵੋਲਵਮੈਂਟ ਰਹਿੰਦੀ ਸੀ ਸਾਡੀ ਬਜ਼ੁਰਗਾਂ ਨਾਲ ਤੇ ਪਿਆਰ ਵੀ ਬਣਿਆ ਰਹਿੰਦਾ ਸੀ ਪਿਆਰ ਤਾਂ ਤੁਹਾਡਾ ਤਾਂ ਬਣੇਗਾ ਨਾ ਜੇ ਤੁਸੀਂ ਬੱਚਿਆਂ ਨੂੰ ਇਨਵੋਲਵ ਵੀ ਨਹੀਂ ਨਾ ਸਕਦੇ ਆਪ ਗਾਰਡਨਿੰਗ ਕਰੀ ਜਾਂਦੇ ਉਹਨਾਂ ਨੂੰ ਵੀ ਲਾਓ ਖੁਰਪਾ ਜੀ ਨਾਲ ਉਹ ਵੀ ਤੁਹਾਡੇ ਉਹਨਾਂ ਨੂੰ ਵੀ ਫੋਨ ਤੇ ਜਾਣ ਦਾ ਟਾਈਮ ਘੱਟ ਮਿਲੇਗਾ ਉਹ ਜਦੋਂ ਵਿਹਲੇ ਰੱਖਦੇ ਆ ਤਾਂ ਉਹ ਫਿਰ ਫੋਨ ਤੇ ਜਾਂਦੇ ਆ ਬਾਅਦ ਚ ਤੁਸੀਂ ਜਦੋਂ ਜਵਾਨ ਹੋ ਜਾਂਦੇ ਆ ਫਿਰ ਕਹਿੰਦੇ ਹੁਣ ਸਾਡੇ ਕੰਮ ਨਹੀਂ ਕਰ ਰਿਹਾ ਸਾਡੇ ਨਾਲ ਕੰਮ ਕਰਾ ਫਿਰ ਕਿੱਦਾਂ ਕੰਮ ਕਰਾਊਗਾ ਉਹ ਮਿਹਰਬਾਨੀ ਜੀ ਬਹੁਤ ਸੰਦਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਵੈਸੇ ਤਾਂ ਕਹਿੰਦੇ ਮੈਂ ਕਹਾਣੀ ਪੜ੍ਹ ਰਿਹਾ ਸੀਗਾ ਅਤੇ ਉਹ ਕਿਤੇ ਪਿੰਡ ਦੇ ਵਿੱਚ ਕੋਈ ਬੰਦਾ ਗਿਆ ਅਤੇ ਚੂਜ਼ਾ ਨਿਕਲਿਆ ਹੋਇਆ ਸੀ ਆਂਡੇ ਦੇ ਵਿੱਚੋਂ ਚੂਜ਼ਾ ਜਿਹੜਾ ਮੰਡੀ ਕਰ ਰਿਹਾ ਤੁਰਿਆ ਫਿਰਦਾ ਸੀ ਅਤੇ ਉਹ ਕਹਿੰਦੇ ਕੁੱਕੜੀ ਜਿਹੜੀ ਸੀ ਉਹਦੇ ਠੋਲੇ ਜੇ ਮਾਰੀ ਜਾਂਦੀ ਸੀ ਚੁੰਝ ਦੇ ਨਾਲ ਅਤੇ ਉਹਨੂੰ ਪੁੱਛਿਆ ਆਪਦੇ ਦਾਦੀ ਨੂੰ ਵੀ ਇਹ ਕਿਉਂ ਮਾਰੀ ਠੋਲੇ ਕਹਿੰਦੇ ਵੀ ਕੁੱਕੜੀ ਇਹਨੂੰ ਤਾਂ ਠੋਲੇ ਮਾਰ ਰਹੀ ਵੀ ਹੁਣ ਤੂੰ ਵੀ ਤੁਰ ਫਿਰ ਮਾੜਾ ਮੋਟਾ ਆਪਣਾ ਹੀਲਾ ਹੁਲਾ ਕਰਿਆ ਕਰ ਅਤੇ ਇੱਧਰੋਂ ਉੱਧਰੋਂ ਚੋਗਾ ਚੁਗਾ ਖਾਇਆ ਕਰ ਜਾ ਕੇ ਚਲੋ ਇਹ ਵੀ ਗੱਲ ਨਾਲ ਸਾਰਾ ਕੁਛ ਨਾਲ ਨਾਲ ਆਪਣੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਸਾਡੇ ਜਿਹੜੇ ਹੈਗਾ ਅਸੀਂ ਕਲਚਰ ਕਹਿ ਲਈਏ ਚਾਹੇ ਇਹਨੂੰ ਚਾਹੇ ਸਾਡੀ ਸੋਚ ਕਹਿ ਲਈਏ ਉਹ ਥੋੜ੍ਹਾ ਜਿਹਾ ਤਾਂ ਫਰਕ ਹੈਗਾ ਬਾਕੀਆਂ ਨਾਲੋਂ ਬ੍ਰੇਕ ਲੈਂਦੇ ਹਾਂ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁਣ ਦੇਖਦੇ ਰਹੋ ਜਸਟ ਪ੍ਰੋਗਰਾਮ ਦਾ ਸਮਾਂ ਤਕਰੀਬਨ ਖਤਮ ਹੈ ਪਰ ਅਖੀਰ 'ਤੇ ਇੱਕ ਅਨਾਊਂਸਮੈਂਟ ਮੈਂ ਜ਼ਰੂਰ ਕਰਨੀ ਚਾਹੁੰਦਾ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਸੀ ਹੁਣ ਅਸੀਂ ਐਲਏ ਜਦੋਂ ਗਏ ਸੀ ਉੱਥੇ ਰਿਵਰ ਸਾਈਡ ਦੇ ਵਿੱਚ ਅਵਨੀਤਪਾਲ ਸਿੰਘ ਜਿਹੜੇ ਸੀਗੇ ਜੀ ਬੌਗਰ ਉਹ 13 ਮਾਰਚ 1990 ਨੂੰ ਉਹਨਾਂ ਦਾ ਜਨਮ ਹੋਇਆ ਸੀ ਪਰ 11 ਅਗਸਤ 2021 ਨੂੰ ਉਹਨਾਂ ਦਾ ਉੱਥੇ ਐਕਸੀਡੈਂਟ ਹੋਇਆ ਰਿਵਰ ਸਾਈਡ ਬਹੁਤ ਵੱਡਾ ਜਿਹਦੇ 'ਚ ਉਹਨਾਂ ਦੀ ਡੈਥ ਹੋ ਗਈ ਅਤੇ ਉਹਨਾਂ ਦਾ ਫਿਊਨਰਲ ਜਿਹੜਾ ਕੱਲ੍ਹ ਨੂੰ ਜਾਣੀ ਕਿ ਵੀਰਵਾਰ 19 ਅਗਸਤ ਨੂੰ 10 ਵਜੇ ਤੋਂ 12 ਵਜੇ ਤੱਕ ਮਿਲਰ ਜੌਨਸ ਮੋਰਚਰੀ ਜਿਹੜੀ ਹੈਗੀ ਉੱਥੇ ਹੈ ਜੀ ਅਤੇ ਉਸ ਤੋਂ ਬਾਅਦ ਅੰਤਿਮ ਅਰਦਾਸ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਰਿਵਰ ਸਾਈਡ ਦੇ ਵਿੱਚ ਹੋਏਗੀ ਸੋ ਸਰਦਾਰ ਦਲਬੀਰ ਸਿੰਘ ਇਹਦੇ ਪਿਤਾ ਜੀ ਸੀ ਉਮਰ ਬਹੁਤ ਥੋੜ੍ਹੀ ਸੀ ਹਜੇ ਮੁੰਡੇ ਦੀ ਅਤੇ ਅਸੀਂ ਜਸ ਪੰਜਾਬੀ ਵੱਲੋਂ ਇਹਨਾਂ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹਾਂ ਪਰਮਾਤਮਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਸੋ ਇਹੋ ਜਿਹੀਆਂ ਘਟਨਾਵਾਂ ਤੋਂ ਬਚਣਾ ਚਾਹੀਦਾ ਅਕਸਰ ਅਸੀਂ ਕੋਈ ਨਾ ਕੋਈ ਦੇਖਦੇ ਸੁਣਦੇ ਰਹਿੰਦੇ ਹਾਂ ਖਾਸ ਤੌਰ 'ਤੇ ਐਕਸੀਡੈਂਟਾਂ ਦੀ ਖਬਰਾਂ ਜਿਹੜੀਆਂ ਫਿਰ ਬੜਾ ਦੁੱਖ ਹੁੰਦਾ ਕਿ ਇਹਦੇ ਕਾਰਨ ਸਾਨੂੰ ਲੱਭਣ ਦੀ ਲੋੜ ਹੈਗੀ ਹੈ ਪੰਜਾਬੀ ਮੁੰਡਿਆਂ ਦੀ ਅਸੀਂ ਗੱਲ ਕਰੀਏ ਤਾਂ ਕਾਫੀ ਕੈਨੇਡਾ ਦੇ ਵਿੱਚੋਂ ਵੀ ਅਤੇ ਇੱਥੋਂ ਵੀ ਕਾਫੀ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਪ੍ਰੋਗਰਾਮ ਅੱਜ ਦਾ ਸਮਾਪਤ ਕਰਦੇ ਹਾਂ ਕਿਸੇ ਵੀ ਗੱਲਬਾਤ ਲਈ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com ਫੇਸਬੁੱਕ ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਮੇਰਾ ਸੈੱਲ ਨੰਬਰ ਸਭ ਕੋਲ ਹੈਗਾ 209-450-33-62 ਕਿਤੇ ਵੀ ਸੰਪਰਕ ਕਰ ਸਕਦੇ ਹੋ ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਖੁਸ਼ ਰਹੋ ਖੁਸ਼ ਰੱਖੋ ਰੱਬ ਰਾਖਾ ਜੀਵੇ ਪੰਜਾਬ ਜੀਵੇ ਪੰਜਾਬੀ
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।